जस टीवी देख रहे हो तुसी, मैं के पी सिंह टू द पॉइंट में तुहाडा सब का स्वागत करता है। खेती कानूनों पर चर्चा लगातार चलती पई है, स्टूडियो विच भी, स्टूडियो तो बाहर भी, सड़कों तक भी ये चर्चा है। पर उस सड़कों तो बाद हुण सदन में चर्चा होनी शुरू हो गई है। सदन में चर्चा शुरू हुई तो कैप्टन अमरिंदर सिंह की सरकार ने खेती कानूनों के खिलाफ अपने बिल पेश कर दिए, बिल पेश करके बिल पास भी कर दिए। इस पास किए बिलों को राज्यपाल के को ले जाया गया। हुण अगली कार्रवाई की होगी, सवाल इत्थे आकर रुकिया होया। पर इस सब के नाल सवाल ये वड्डा खड़ा होया कि संघी ढांचे का जो मामला उठा, संघी ढांचे की मजबूती वाला कि उनकी कप्तानी पंजाब करन जा रहा है, कि केंद्र के खिलाफ जड़ा ये विरोध दर्ज करवाया गया सदन वालों, उसका मतलब है जड़ा सियासी तौर पर देश के विच बहुत वड्डा कढ़िया जाएगा। कैप्टन अमरिंदर सिंह ने अपनी अस्तीफे वाली जेब क्यों दिखा दी, ये भी सवाल अपने आप वड्डा। राष्ट्रपति राज वाले जो सवाल आते हैं तो इस सवाल पूछना लाजमी हो जाता, राज्यपाल तो राष्ट्रपति वाली राजनीति की होगी। बहुत सारे सवाल है, पर वड्डा सवाल यह होगा केंद्र के खेती कानून रद्द, कैप्टन के बिलों कितना दम। सब तो पहला यह सुन लिए कि पंजाब के मुख्यमंत्री कैप्टन अमरिंदर सिंह ने सदन में क्या किया। पहला मैं चिट्ठी लिखी जुड़ा जूडे कि साढ़े व्यूज ने यह नहीं होना चाहिए ऑर्डिनेंस विड्रॉ करो। जुलाई में हाउस से सिटिंग तो बाद मैं हाउस से व्यूज उन्होंने दसिया, और तीसरी और जुलाई जो सितंबर में मैं एक और चिट्ठी लिखी उन्होंने कि आज तुम नहीं कर रहे, ये जनाब बड़ा अच्छा अच्छे जो मिले जाते और देश के बीच कि बहस करो पार्लियामेंट से भी बहस कराई, वाई डिडंट यू बहस क्यों नहीं करो, बहस कराओ दे और दस दे कि एक सेक्शन 33 दे अंदर आया बटो बहस और पता सी कि बहस वास्ते दे एमओ लेट्स टू सेट ऑन ठीक है जी। ओके लोकसभा दे विच पेश नहीं कराओ, तुसी विधानसभा दे विच नहीं कराओ, मैं कानून पास कर करो, ये क्या कॉन्स्टिट्यूशन, व्हाट इज दिस, फिर सदन क्यों बनाए हुए नहीं, अपन और तुसी बहस नहीं कराओ दे अंदर। अगर ये जेबी मूवमेंट के लिए आप कंट की बात कर रहे हैं और मैं बुझाई की बात कर रहे हैं, मां की बढ़िया की बात कर रहे हैं, अगर लोगों को ये नहीं पता कि असी ये साडा कितना नुकसान होगा, और फिर उसके नौजवान पूछना और इस मूवमेंट के हिस्सा बन जाए, फिर दसो पंजाब का फिर अच्छे देश का फैला है। तो यह जरूरी है कि नैशनल सिक्योरिटी को भी सेंटर की गवर्नमेंट को देखना पो आप कानून किया वी हैव टू फेस इट, सेंटर ने यह पसंद करिए ना करे, ये तो गवर्नर साहब देंगे पर परमिशन पता नहीं देंगे या नहीं देंगे ना दे, फिर इन्हें जाना पार्लियामेंट को प्रेसिडेंट को राष्ट्रपति जी देंगे या नहीं देंगे, यही कहता समझ। लेकिन असी वी विल फाइट दिस, इस बैटल को लड़ जावांगे हर अदालत के लिए जो सामने बहुत बड़ा। मैं समझना दो चीजें होंगी ने जिन्हें नाल आप हमारे किसी देश की बिल्कुल सकती है, किसी सरकार की बिल्कुल सकती है और देश की बिल्कुल सकती है। एक तालमेल पे कराओ और एक अगर तुम किसी के पेट पे तुम दंत मारो, आज पेट से लपाई जा रही है, मैं उदो इस्तीफा देता। फिर बनारा सरकार के बीच में ऐसी एग्रीकल्चर देहाती विकास का वजीर उन्होंने भी मैं इस्तीफा दिता जब उन्होंने बैठक रखी था, तो मैनू इस्तीफा देने का कोई नहीं, मेरा इस्तीफा तो आप देना जो मर्जी कर वड्डा सवाल इस डिबेट में यह पूछा कि केंद्रीय खेती कानून खिलाफ कैप्टन के पास किए बिलों किस तरह भविख सुरक्षित। मेहमानों नाल तारुफ करा देव, सीधा प्रोफेसर मनजीत सिंह पोलिटिकल एनालिस्ट ने, हरदीप सिंह किंगरा कांग्रेस के बुलाए, डॉक्टर कमजीत सिंह सोई भारतीय जनता पार्टी के बुलाए, नवदीप संघा आम आदमी पार्टी में, सारे मेहमानों का बहुत स्वागत करते हैं। सर पहला सवाल सोई साहब तुम्हें करना चाहना, सोई साहब एक तो सवाल यह है कि इन्हें जोड़े कैप्टन साहब ने जो बिल उत्थे पास कराए है उन्होंने पहला कमेंट की भारतीय जनता पार्टी का, तो दूजा सवाल यह है सर तुहाडे दो MLA है वो क्यों नहीं उत्थे हाजिर होंगे। पहला तो KP जी सारे तुहाडे श्रोतियां नूं सत श्री अकाल फतेह प्रवान कर रहे हो, वाहेगुरु जी का खालसा वाहेगुरु जी की फतेह, तुहाडी फतेह प्रवान है जी। KP जी आ जिहड़ी स्क्रिप्ट राइट कीती सी, आ इक फिल्म है, ਤੁਹਾਨੂੰ ਮੈਂ ਫਿਲਮ ਬਾਰੇ ਲੈ ਕੇ ਚਾਹੁੰਦਾ, ਨਾਂ ਹੈਗਾ ਝੂਠ ਫਰੇਬ ਭੁਲੇਖਾ ਧੋਖਾ ਤੇ ਸਿਆਸਤ। ਆਹ ਫਿਲਮ ਜਿਹੜੀ ਆ ਤਕਰੀਬਨ ਸਾਲ ਕੁ ਪਹਿਲਾਂ ਸ਼ੁਰੂ ਕੀਤੀ ਹੈ ਕਾਂਗਰਸ ਸਰਕਾਰ ਨੇ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ, ਜਦੋਂ ਇਹਨਾਂ ਨੂੰ ਕਿਸਾਨਾਂ ਵਾਸਤੇ ਜਿਹੜੀ ਕਮੇਟੀ ਬਣੀ ਸੀਗੀ ਉਹਦਾ ਮੈਂਬਰ ਬਣਾਇਆ ਗਿਆ ਸੀ,
मनप्रीत बादल होनी जाके बॉम्बे मीटिंग अटेंड करके आए, कैप्टन होना ने अपने नुमाइंदे भेजे, तो जो आ कानून बन गया तो उदो उन्होंने याद आई कि आ भाई आ हो की गया। आ जून च ऑर्डिनेंस आए थे जो किसान ने आ देख लिया भी आ जरा साड़ी पार्टी को ਕਰਜ਼ਾ ਮਾਫ ਕਰਨਗੇ ਜਿਹੜੀਆਂ ਸੋਈ ਸਾਹਿਬ ਮੈਨੂੰ ਮੁੱਦਾ ਯਾਦ ਆ ਸੋਈ ਸਾਹਿਬ ਮੈਂ ਨਹੀਂ ਭੁੱਲਦਾ ਸੋਈ ਸਾਹਿਬ ਮੈਂ ਸਵਾਲ ਕੀਤਾ ਤੁਹਾਡੇ ਦੋ ਵਿਧਾਇਕ ਉੱਥੇ ਗੈਰ ਹਾਜ਼ਰ ਕਿਉਂ ਰਹਿੰਦੇ ਪਏ ਆ ਸਰ ਸੋਈ ਸਾਹਿਬ ਮੈਂ ਇੱਕ ਮਿੰਟ ਨਹੀਂ ਲੈ ਸਕਦਾ ਸਰ ਮੈਂ ਇੱਕ ਮਿੰਟ
ਆ ਵੇਖੀਏ ਕਿ ਕੈਪਟਨ ਜਿਹੜੀ ਆ ਫਿਲਮ ਫਰੇਮ ਤੇ ਧੋਖਾ ਕਰ ਰਿਹਾ ਹੈ ਆ ਕਿੰਨਾ ਕੁ ਫਰੇਮ ਚੱਲਦਾ ਹੈ ਤੇ ਉਹਦਾ ਮਕੂਲ ਜਵਾਬ ਉਹਨੂੰ ਦਿੱਤਾ ਜਾਏਗਾ ਤੇ ਠੀਕ ਹੈ ਤੁਹਾਡੀ ਗੱਲ ਕਿ ਅਸੀਂ ਵਰਚੁਅਲ ਮੀਟਿੰਗਾਂ ਸਾਡਾ ਜਿਹੜਾ ਫਰਜ਼ ਬਣਦਾ ਹੈ ਇਖਲਾਕੀ ਤੇ ਸਾਡਾ ਜਿਹੜਾ ਇਹ ਡੈਮੋਕ੍ਰੇਸੀ ਨੇ ਸਾਨੂੰ ਹੱਕ ਦਿੱਤਾ ਅਸੀਂ ਲੋਕਾਂ ਦੀ ਜਿਹੜੀ ਆਵਾਜ਼ ਲੋਕਾਂ ਦੇ ਵਿੱਚ ਜਾ ਰਹੇ ਹਾਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਇਹ ਕਾਨੂੰਨਾਂ ਦੇ ਕੀ ਫਾਇਦੇ ਨੇ ਉਹ ਸਾਡਾ ਅਸੀਂ ਜਾਂਦੇ ਰਵਾਂਗੇ ਸਾਡੇ ਅੱਜ MLA ਵੀ ਉਹਨਾਂ ਦੇ ਲੋਕਾਂ ਦੇ ਵਿੱਚ ਹੀ ਦੇਖੋ ਸਦਨ ਵੀ ਜਿਹੜਾ ਹੈਗਾ ਉਹ ਵੀ ਲੋਕਾਂ ਦੀ ਨੁਮਾਇੰਦਗੀ ਹੈ ਅਸੀਂ ਲੋਕਾਂ ਦੇ ਵਿੱਚ ਵਰਚੁਅਲੀ ਫਿਜ਼ੀਕਲੀ ਪ੍ਰੈਜ਼ੈਂਟ ਹੈਗੇ ਆ ਤੇ ਲੋਕਾਂ ਨੂੰ ਵੀ ਸਮਝਾ ਰਹੇ ਹਾਂ ਨਹੀਂ ਤੁਹਾਨੂੰ ਐਂ ਲੱਗਿਆ ਸੀ ਜਿਵੇਂ ਰਾਜ ਸਭਾ ਵਿੱਚ ਤੁਸੀਂ ਧੱਕਾ ਕੀਤਾ ਇੱਥੇ ਵੀ ਧੱਕਾ ਹੀ ਹੋ ਜਾਣਾ ਕੋਈ ਲੋੜ ਨਹੀਂ ਜਾਣ ਦੀ ਦੇਖੋ ਇੱਦਾਂ ਹੈ ਵੀ ਆ ਧੱਕਾ ਧੱਕਾ ਕਹਿ ਲਓ ਜਾਂ ਫਰੇਮ ਕਹਿ ਲਓ ਜਾਂ ਸਿਆਸਤ ਕਹਿ ਲਓ ਆ ਤੁਸੀਂ ਦੇਖੋ ਇੱਕ ਸਿਆਸਤ ਦਾ ਵੱਡਾ ਚਿਹਰਾ ਉਹ ਮੋਹਰਾ ਬਣ ਕੇ ਇੱਕ ਫਿਲਮ ਦੀ ਐਕਟਿੰਗ ਦੀ ਤਰ੍ਹਾਂ ਆਪਣੇ ਦੇਖੋ ਕੀ ਹੋ ਕੀ ਰਿਹਾ ਆਪਣੇ ਪੋਕਟ ਦੇ ਵਿੱਚੋਂ ਅਸਤੀਫਾ ਦਿਖਾ ਰਿਹਾ ਅਸਤੀਫਾ ਕਿਹਨੂੰ ਦਿਖਾ ਰਹੇ ਨੇ ਸੋਨੀਆ ਗਾਂਧੀ ਨੂੰ ਜਾਂ ਕਿਹਨੂੰ ਦਿਖਾ ਰਹੇ ਨੇ ਕਿ ਕਿਸਾਨਾਂ ਨੂੰ ਅਸੀਂ ਤੁਹਾਡੇ ਕੋਲ ਅਸਤੀਫਾ ਤੇ ਮੰਗਿਆ ਨਹੀਂ ਤੁਸੀਂ ਅਸਤੀਫਾ ਦਿਖਾ ਕਿਹਨੂੰ ਰਹੇ ਹੋ ਠੀਕ ਹੈ ਸਰ ਆਪਣੇ ਵਾਅਦੇ ਪੂਰੇ ਕਰੋ ਜੋ ਤੁਸੀਂ ਵਾਅਦੇ ਲੈ ਕੇ ਸਰਕਾਰ ਬਣਾਈ ਸੀ ਠੀਕ ਹੈ ਸਰ ਠੀਕ ਹੈ ਸੋਈ ਸਰ ਠੀਕ ਹੈ ਮੈਂ ਵਾਪਸ ਆਉਂਗਾ ਤੁਹਾਡੇ ਕੋਲੇ ਨਦੀਪ ਸਿੰਘਾ ਆਮ ਆਦਮੀ ਪਾਰਟੀ ਇਸ ਪੂਰੇ ਮਾਮਲੇ ਨੂੰ ਕਿਸ ਨਜ਼ਰੀਏ ਨਾਲ ਦੇਖਦੀ ਹੈ ਮੈਂ ਸਰ ਇਹ ਸਵਾਲ ਤੁਹਾਡੇ ਤੋਂ ਨਹੀਂ ਲੈਣਾ ਮੈਂ ਸਿੱਧਾ ਸਵਾਲ ਤੁਹਾਡੇ ਤੋਂ ਲੈ ਰਿਹਾ ਜੋ ਪੰਜਾਬ ਦੀ ਵਿਧਾਨ ਸਭਾ ਨੇ ਕੀਤਾ ਕੀ ਦਿੱਲੀ ਦੀ ਵਿਧਾਨ ਸਭਾ ਇਹ ਕਰਨ ਜਾ ਰਹੀ ਹੈ ਜਾਂ ਨਹੀਂ ਦੇਖੋ KP ਜੀ ਜਿਹੜੀ ਸਭ ਤੋਂ ਪਹਿਲੀ ਗੱਲ ਹੈ ਕਿ ਪੰਜਾਬ ਦੇ ਹਿੱਤਾਂ ਦੇ ਲਈ ਅਸੀਂ ਅੱਜ ਇੱਕ ਸਰਬਸੰਮਤੀ ਦੇ ਨਾਲ ਸਿਰਫ ਇਹਦੇ ਚ ਇਹ ਡਾਊਟ ਸੀਗਾ ਵੀ ਕਿਤੇ ਨਾ ਕਿਤੇ ਜਿਵੇਂ ਵਾਟਰ ਟਰਮੀਨੇਸ਼ਨ ਐਕਟ ਆਇਆ ਸੀਗਾ ਕੋਈ ਨਾ ਕੋਈ ਕਲੋਜ਼ ਉਸ ਤਰ੍ਹਾਂ ਦੀ ਨਾ ਰਹਿ ਜਾਵੇ ਤੇ ਜਿਹਦੇ ਨਾਲ ਕਿਤੇ ਨਾ ਕਿਤੇ ਆਪਾਂ ਮਤਲਬ ਕਿ ਸਾਰੇ ਬਾਉਂਡ ਹੋ ਜਾਈਏ ਸੋ ਪੰਜਾਬ ਦੇ ਹਿੱਤਾਂ ਦੀ ਗੱਲ ਸੀ ਔਰ ਤੁਹਾਡੀ ਵੀ ਮੈਂ ਗੱਲ ਦਾ ਜਵਾਬ ਨਜ਼ੀਬ ਸੰਗਾ ਨਹੀਂ ਪਹਿਲਾਂ ਮੇਰੇ ਸਵਾਲ ਦਾ ਜਵਾਬ ਦਿਓ ਪਲੀਜ਼ ਆਪਾਂ ਟਾਈਮ ਨਾ ਵੇਸਟ ਕਰੀਏ ਸਰ ਸਿੱਧਾ ਸਵਾਲ ਤੇ ਪੁਆਇੰਟ ਤੇ ਆਓ ਸਰ ਪਲੀਜ਼ ਦੇਖੋ ਸਭ ਤੋਂ ਪਹਿਲਾਂ ਪੰਜਾਬ ਦਿੱਲੀ ਦੇ ਅਰਵਿੰਦ ਕੇਜਰੀਵਾਲ ਨੇ ਜੰਤਰ ਮੰਤਰ ਤੇ ਧਰਨਾ ਲਾਇਆ ਧਰਨੇ ਚ ਸਪੋਰਟ ਕੀਤੀ ਹੈ ਕਿਸਾਨਾਂ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਅਸੀਂ ਲੋਕ ਸਭਾ ਨੂੰ ਦੇ ਵੱਲ ਕੂਚ ਕਰਨ ਜਾ ਰਹੇ ਸੀ ਸਾਰਿਆਂ ਨੂੰ ਸਾਨੂੰ ਅਰੈਸਟ ਕੀਤਾ ਗਿਆ ਔਰ ਮੇਰੇ ਅੱਗੇ ਵੀ ਜੀ KP ਜੀ ਇੱਕ ਮਿੰਟ ਗੱਲ ਸੁਣੋ ਜਿੱਥੋਂ ਤੱਕ ਪਹਿਲਾਂ ਪੋਲੀਟੀਕਲ ਡਰਾਮੇ ਹੁੰਦੇ ਰਹੇ ਆ ਇੱਥੋਂ ਦੇ ਚਾਹੇ ਦੂਸਰੀਆਂ ਅਕਾਲੀ ਪਾਰਟੀ ਸੀ ਕਾਂਗਰਸ ਪਾਰਟੀ ਸੀ ਇਹਨਾਂ ਦੇ ਰਾਹੁਲ ਗਾਂਧੀ ਪੰਜਾਬ ਆ ਗਏ ਜਾਂ ਲੋੜ ਤਾਂ ਸੰਗਰ ਸਾਹਿਬ ਆਪਦੇ ਸਵਾਲ ਦਾ ਜਵਾਬ ਦਿਓ ਪਲੀਜ਼ ਮੈਨੂੰ ਪਤਾ ਸੰਗਾ ਸਾਹਿਬ ਇਦਾਂ ਨਾ ਕਰੋ ਪਲੀਜ਼ ਸੰਗਾ ਸਾਹਿਬ ਬਹੁਤ ਸਿੱਧੇ ਸਵਾਲ ਹੁੰਦੇ ਸਰ ਮੇਰੇ ਮੈਂ ਸਿੱਧਾ ਸਵਾਲ ਤੁਹਾਨੂੰ ਕਰ ਰਿਹਾ ਕਿ ਦਿੱਲੀ ਵਿਧਾਨ ਸਭਾ ਦਿੱਲੀ ਦੇ ਵਿੱਚ ਜੇ ਅਸੀਂ ਪਹਿਲ ਜੰਤਰ ਮੰਤਰ ਤੇ ਦਿੱਤੀ ਹੈ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਵਿਧਾਨ ਸਭਾ ਦੇ ਵਿੱਚ ਵੀ ਮਤਾ ਲੈ ਕੇ ਆਵਾਂ ਚਲੋ ਠੀਕ ਹੈ ਸੰਗਾ ਸਾਹਿਬ ਮੈਂ ਵੈਲਕਮ ਕਰਦਾ ਤੁਹਾਡੇ ਇਸ ਜਵਾਬ ਦਾ ਹਰਦੀਪ ਸਿੰਘ ਇੰਗਰਾ ਤੁਸੀਂ ਜਿਹੜੇ ਖੇਤੀ ਕਾਨੂੰਨਾਂ ਦੇ ਖਿਲਾਫ ਤੁਸੀਂ 3 ਬਿੱਲ ਲੈ ਕੇ ਆਏ ਹੋ ਪਾਸ ਵੀ ਕਰਵਾ ਲਏ ਇੱਕ ਹੋਰ ਬਿੱਲ ਵੀ ਹੈ ਮੈਂ ਉਹਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਹੈਗਾ ਉਹ ਬਿੱਲ ਜਿਹੜਾ ਜ਼ਮੀਨ ਕੁਰਕੀ ਵਾਲਾ ਹੈਗਾ ਸੀਗਾ ਮੇਰਾ ਸਵਾਲ ਹੈ ਹਰਦੀਪ ਸਿੰਘ ਇੰਗਰਾ ਤੁਹਾਨੂੰ ਇਹ ਖਦਸ਼ਾ ਹੈ ਕਿ ਇਹ ਬਿੱਲ ਪਾਸ ਹੋਇਆ ਇਹਨਾਂ ਦਾ ਕੋਈ ਬਹੁਤਾ ਮਹੱਤਵ ਨਹੀਂ ਹੈਗਾ ਸਿਰਫ ਇੱਕ ਪਰਸੈਪਸ਼ਨ ਬਿਲਡਿੰਗ ਹੈ ਇਸ ਕਰਕੇ ਅਸਤੀਫੇ ਦੀ ਗੱਲ ਕਰਦੇ ਰਹੋ ਵਾਰ ਵਾਰ ਗੱਲ ਕਰਦੇ ਰਹੋ ਚਾਈਨਾ ਪਾਕਿਸਤਾਨ ਦੀ ਗੱਲ ਕਰਦੇ ਰਹੋ ਹਰਦੀਪ ਸਿੰਘ ਇੰਗਰਾ ਪਹਿਲਾ ਸਵਾਲ ਦੇਖੋ KP ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਮੇਰੇ BJP ਵਾਲੇ ਦੋਸਤ ਨੂੰ ਵੀ ਤੇ BJP ਪਾਰਟੀ ਨੂੰ ਵੀ
ਇੰਡੀਆ ਜਿਹੜਾ ਹੈ ਭਾਰਤ ਸਾਡਾ ਜਿਹੜਾ ਹੈਗਾ ਉਹ ਵੇਰੀਡ ਬਹੁਤ ਹੀ ਵੱਖ ਵੱਖ ਤਰ੍ਹਾਂ ਦੇ ਐਗਰੋ ਕਲਾਈਮੇਟਿਕ ਜ਼ੋਨ ਦਾ ਹਿੱਸਾ ਹੈ। ਉਹਦੇ ਵਿੱਚ ਕਈ ਕਿਸਮ ਦੇ ਵਾਤਾਵਰਨ ਮਿਲਦੇ ਅਤੇ ਕਈ ਕਿਸਮ ਦੀਆਂ ਫਸਲਾਂ ਬੀਜੀਆਂ ਜਾਂਦੀਆਂ। ਬੀਜੇਪੀ ਨੂੰ ਇਹ ਚਾਹੀਦਾ ਸੀਗਾ ਕਿ ਸਟੇਟਾਂ ਨੂੰ ਅਧਿਕਾਰ ਦੇ ਦਿੰਦੇ ਕਿ ਅਸੀਂ ਇਹ ਕਾਨੂੰਨ ਬਣਾਤੇ ਅਤੇ ਸਟੇਟਾਂ ਆਪਦੀਆਂ ਅਮੈਂਡਮੈਂਟ ਕਰ ਲੈਣ ਜਿਨ੍ਹਾਂ ਨੇ ਕਰਨੀਆਂ, ਅਤੇ ਰਾਸ਼ਟਰਪਤੀ ਜੀ ਉਹਨਾਂ ਅਮੈਂਡਮੈਂਟਾਂ ਨੂੰ ਮਨਜ਼ੂਰੀ ਦੇ ਦੇਣਗੇ। ਬੀਜੇਪੀ ਨੂੰ ਇਹ ਕਹਿਣਾ ਚਾਹੀਦਾ ਸੀ ਮੈਗਨੈਨਿਮਸਲੀ ਦੇਸ਼ ਦੇ ਹਿੱਤ ਦੇ ਵਿੱਚ। ਸਰ ਤੁਸੀਂ ਪੁਆਇੰਟ 'ਤੇ ਆ ਜਾਓ, ਹਰਜੀਤ ਸਿੰਘ ਇੰਗਰਾ, ਪੁਆਇੰਟ 'ਤੇ ਆ ਜਾਓ। ਮੈਂ ਤੁਹਾਨੂੰ ਜਿਹੜਾ ਸਵਾਲ ਕੀਤਾ ਸਰ ਉਹਦਾ ਜਵਾਬ ਤੁਸੀਂ ਦੇ ਸਕਦੇ ਹੋ, ਅਸਤੀਫਾ ਕਿਉਂ ਕਹਿਣਾ ਪੈ ਰਿਹਾ ਕੈਪਟਨ ਅਮਰਿੰਦਰ ਸਿੰਘ ਨੂੰ? ਦੇਖੋ, ਅਸਤੀਫਾ ਇਸ ਕਰਕੇ ਦੇਣਾ ਪੈ ਰਿਹਾ ਕਿ ਪ੍ਰੈਜ਼ੈਂਟ ਫੈਡਰਲ ਸਰਕਾਰ ਦੀ ਜਿਹੜੀ ਵਰਕਿੰਗ ਹੈ ਉਹ ਬੜੀ ਡਿਫਰੈਂਟ ਕਿਸਮ ਦੀ ਹੈ। ਇਹ ਸੂਬਿਆਂ ਦੀਆਂ ਸਰਕਾਰਾਂ ਸਿੱਟਣ ਦੇ ਵਿੱਚ ਮਾਣ ਸਮਝਦੇ ਹੈ, ਇਹ ਸਮਝਦੇ ਆ, ਬਹੁਤ ਵੱਡੀ ਗੱਲ ਹੈ। ਪਰ ਪੰਜਾਬ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਨੇ ਕਲੀਅਰ ਕਰ ਦਿੱਤਾ ਵਿਧਾਨ ਸਭਾ ਦੇ ਵਿੱਚ ਵੀ ਜਾਂਦੀ ਹੈ ਤਾਂ ਸਰਕਾਰ ਜਾਵੇ, ਅਸੀਂ ਖੜੇ ਹਾਂ ਕਿਸਾਨਾਂ ਦੇ ਨਾਲ। ਇਦੋਂ ਵੱਡਾ ਸਟੇਟਮੈਂਟ ਕੋਈ ਵੀ ਪੋਲੀਟੀਕਲ ਆਦਮੀ ਨਹੀਂ ਦੇ ਸਕਦਾ। ਚਲੋ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਹਰਦੀਪ ਸਿੰਘ ਦਾ। ਦਿੱਤੀ ਹੈ ਤਾਂ ਮੈਨੂੰ ਸੁਣਾਓ ਉਹ ਸਟੇਟਮੈਂਟ। ਠੀਕ ਹੈ, ਮੈਂ ਛੋਟਾ ਪੀ ਦੇ ਮੁੱਖ ਮੰਤਰੀ ਨੇ ਦਿੱਤੀ ਹੋਵੇ, ਕਿਸੇ ਹੋਰ ਪਾਰਟੀ ਦੇ ਮੁੱਖ ਮੰਤਰੀ ਨੇ ਦਿੱਤੀ ਹੋਵੇ। ਠੀਕ ਹੈ, ਮੈਂ ਹਰਦੀਪ ਸਿੰਘ ਦਾ ਇੱਕ ਛੋਟਾ ਬ੍ਰੇਕ ਲੈ ਲਵਾਂ ਸਰ। ਪੰਜਾਬ ਦੇ ਨਾਲ ਕਿਸਾਨਾਂ ਦੇ ਨਾਲ ਖੜਨ ਵਾਸਤੇ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ। ਕੀ ਪੰਜਾਬ ਸੰਘੀ ਢਾਂਚੇ ਵਾਲਾ ਜਿਹੜਾ ਮੁੱਦਾ ਹੈਗਾ ਉਸ ਦੀ ਅਗਵਾਈ ਕਰਨ ਲਈ ਤਿਆਰ ਹੋ ਰਿਹਾ? ਕੀ ਦੇਸ਼ ਦੇ ਵਿੱਚ ਇੱਕ ਸੁਨੇਹਾ ਅਜਿਹਾ ਜਾ ਰਿਹਾ ਜਿਸ ਦੇ ਨਾਲ ਕੇਂਦਰ ਦੀ ਸਰਕਾਰ ਨੂੰ ਕੁਝ ਸੋਚਣਾ ਪਵੇਗਾ? ਬਹੁਤ ਸਾਰੇ ਸਵਾਲ ਹੈ। ਸਵਾਲ ਇਹ ਵੀ ਹੋਵੇਗਾ ਰਾਜਪਾਲ ਤੋਂ ਰਾਸ਼ਟਰਪਤੀ ਤੱਕ ਰਾਜਨੀਤੀ ਕੀ ਹੋ ਰਹੀ ਹੈ? ਪਰ ਵੱਡਾ ਸਵਾਲ ਇਹ ਹੈਗਾ, ਇਹਨਾਂ ਬਿੱਲਾਂ ਦੇ ਪਾਸ ਹੋਣ ਦੇ ਨਾਲ ਕਿਸਾਨਾਂ ਨੂੰ ਕੁਝ ਮਿਲਿਆ ਜਾਂ ਨਹੀਂ? ਦੇਖੋ ਵਾਪਸ ਆ ਰਿਹਾ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਚਰਚਾ ਦੇ ਵਿੱਚ, ਕੇਂਦਰੀ ਖੇਤੀ ਕਾਨੂੰਨਾਂ ਖਿਲਾਫ਼ ਕੈਪਟਨ ਦੇ ਪਾਸ ਕੀਤੇ ਬਿੱਲਾਂ ਨਾਲ ਕਿਸ ਦਾ ਭਵਿੱਖ ਸੁਰੱਖਿਅਤ? ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ ਪੈਨਲ ਸਾਡਾ ਮੌਜੂਦ। ਪ੍ਰਸਮਜੀਤ ਸਿੰਘ, ਕੈਪਟਨ ਅਮਰਿੰਦਰ ਸਿੰਘ ਦੇ ਇਸ ਫੈਸਲੇ ਦੇ ਨਾਲ ਇੱਕ ਸੁਨੇਹਾ ਇਹ ਤਾਂ ਗਿਆ ਕਿ ਪੰਜਾਬ ਦੀਆਂ ਸਾਰੀਆਂ ਧਿਰਾਂ ਇੱਕ ਮੰਚ 'ਤੇ ਇਕੱਠੀਆਂ ਹੋਈਆਂ, ਜਿਵੇਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਅਸੀਂ ਇੱਕ ਮੰਚ 'ਤੇ ਇੱਕ ਝੰਡੇ ਹੇਠ ਇਕੱਠੇ ਹਾਂ। ਦੂਜਾ ਸਵਾਲ ਇਹ ਹੈ ਸਰ, ਕੇਂਦਰ ਦੀ ਸਰਕਾਰ ਨੂੰ ਕੈਪਟਨ ਅਮਰਿੰਦਰ ਸਿੰਘ ਕੋਈ ਸੁਨੇਹਾ ਦੇਣ ਵਿੱਚ ਕਾਮਯਾਬ ਹੋਇਆ, ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਕਿ ਕੇਂਦਰ ਦੇ ਕਾਨੂੰਨਾਂ ਨੂੰ ਉਵੇਂ ਚੁਣੌਤੀ ਨਹੀਂ ਦਿੱਤੀ ਜਾ ਸਕਦੀ ਜਿਸ ਤਰੀਕੇ ਨਾਲ ਸੋਚਿਆ ਜਾ ਰਿਹਾ? ਤੀਜਾ ਸਵਾਲ ਇਹ ਹੈ ਕਿ ਸੁਪਰੀਮ ਕੋਰਟ ਦੇ ਲਈ ਇਹ ਸਾਰਾ ਕੇਸ ਮਜ਼ਬੂਤੀ ਨਾਲ ਤਿਆਰ ਹੋ ਗਿਆ? ਰਸਮਜੀਤ ਸਿੰਘ, ਦੇਖੋ ਇਹ ਸੁਪਰੀਮ ਕੋਰਟ ਵਾਲੀ ਗੱਲ ਤੇ ਅਜੇ ਬਾਅਦ ਦੀ ਗੱਲ ਆ। ਕੈਪਟਨ ਬਾਰ ਬਾਰ ਇਹ ਗੱਲ ਕਹਿ ਗਏ ਕਿ ਅਸੀਂ ਸੁਪਰੀਮ ਕੋਰਟ ਵਿੱਚ ਹੀ ਜਾਵਾਂਗੇ। ਉਹ ਜਦੋਂ ਦੇਰ ਕਰ ਰਹੇ ਸੀ ਸੈਸ਼ਨ ਨੂੰ ਬੁਲਾਉਣ ਦੀ, ਉਦੋਂ ਵੀ ਉਹਨਾਂ ਦਾ ਆਰਗੂਮੈਂਟ ਇਹ ਸੀ ਕਿ ਅਸੀਂ ਬਹੁਤ ਹੀ ਨਿੱਟੀ ਗ੍ਰਿਟੀ ਸਾਰੀ ਦੇਖ ਰਹੇ ਹਾਂ, ਇਸ ਕਰਕੇ ਤਾਂ ਕਿ ਸਾਨੂੰ ਕੱਲ੍ਹ ਕੋਰਟ ਦੇ ਵਿੱਚ ਜਾ ਕੇ ਸ਼ਰਮਿੰਦਾ ਨਾ ਹੋਣਾ ਪਏ। ਫਿਰ ਵੀ ਮੈਨੂੰ ਲੱਗਦਾ ਕੁਛ ਨਾ ਕੁਛ ਲੂਜ਼ ਐਂਡਸ ਤੇ ਇਹਦੇ ਵਿੱਚ ਰਹਿ ਹੀ ਗਏ ਆ। ਫਾਰ ਇੰਸਟੈਂਸ, ਜਿਸ ਤਰ੍ਹਾਂ 2 ਕਰੋਪਸ ਦੀ ਮਿਨੀਮਮ ਸਪੋਰਟ ਪ੍ਰਾਈਸ ਤੇ ਕਹਿ ਦਿੱਤੀ ਆ ਉਹਨਾਂ ਨੇ ਕਿ ਝੋਨੇ ਤੇ ਕਣਕ ਦੀ ਅਸੀਂ ਕਰਾਂਗੇ, ਪਰ 23 ਕਰੋਪਸ ਦੀ ਜਿਹੜੀ ਹੈ ਸੈਂਟਰ ਵੱਲੋਂ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਨਿਯੁਕਤ ਕੀਤੀ ਜਾਂਦੀ ਆ, ਉਹਦੇ 'ਚ ਨਰਮਾ ਵੀ ਆ, ਹੋਰ ਕਈ ਫਸਲਾਂ ਹੈਗੀਆਂ ਆ, ਮੱਕੀ ਵੀ ਹੈਗੀ, ਉਹਨੂੰ ਪਤਾ ਨਹੀਂ ਕਿਉਂ ਬਾਹਰ ਕਰ ਦਿੱਤਾ। ਜਾਂ ਘੱਟੋ ਘੱਟ ਫੂਡ ਗ੍ਰੇਨ ਲਿਖ ਦਿੰਦੇ ਜਾਂ ਅਦਰ ਕੋਰਸ ਗ੍ਰੇਨ ਲਿਖ ਦਿੰਦੇ, ਕੁਛ ਨਾ ਕੁਛ ਉਹ ਵਿੱਚ ਲਿਖਣਾ ਚਾਹੀਦਾ ਸੀ ਸਿਰਫ ਤੇ ਸਿਰਫ 2 ਕਰੋਪਸ ਦਾ। ਨਹੀਂ, ਇਹਦਾ ਮਤਲਬ ਮੰਨ ਕੇ ਚੱਲੀਏ, ਪ੍ਰਸਮਜੀਤ ਸਿੰਘ, ਇਹਦਾ ਮਤਲਬ ਮੰਨ ਕੇ ਚੱਲੀਏ ਕੇਂਦਰ ਸਰਕਾਰ ਜਿਸ ਤਰੀਕੇ ਨਾਲ MSP ਲਾਗੂ ਕਰਵਾਉਂਦੀ ਹੈ, ਕੈਪਟਨ ਅਮਰਿੰਦਰ ਸਿੰਘ ਨੇ ਵੀ ਉਹੀ ਕੀਤਾ? ਦੇਖੋ ਇੱਕ ਲੈਵਲ ਤੇ ਤੇ ਲੂਪ ਤੇ ਹੈ, ਲੂਪ ਇਹਦਾ ਵਿੱਚ ਇੱਕ ਮੋਰੀ ਤੇ ਹੈਗੀ ਹੈ ਜਿਹੜੀ ਕਿਸਾਨਾਂ ਨੇ ਵੀ ਗੱਲ ਇਹ ਨੋਟ ਕੀਤੀ ਹੈ। ਠੀਕ ਹੈ, ਦੂਸਰੀ ਗੱਲ ਜਿਹੜੀ ਹੈ ਕਿ ਮੰਨ ਲਓ ਜੋ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ 3 ਸਾਲ ਚੱਕ ਕੇ ਜੇਲ੍ਹ, ਮਿਨੀਮਮ ਹੈ 3 ਸਾਲ ਦੇ ਮਿਨੀਮਮ, ਔਰ ਉਹਦੇ ਉੱਪਰ ਫਾਈਨ ਵੀ, ਉਹ ਫਾਈਨ ਦਾ ਕੋਈ ਅਮਾਊਂਟ ਨਹੀਂ ਹੈ, ਉਹ ਤੇ ਰੂਲਸ ਦੇ ਵਿੱਚ ਜਦੋਂ ਬਣੂਗੇ ਉਹ ਆਜੂਗੇ ਕਿ ਰੂਲਸ ਕੀ ਕਹਿੰਦੇ ਆ, ਤੇ ਮੈਕਸੀਮਮ 3 ਸਾਲ ਦੀ ਸਜ਼ਾ ਨਹੀਂ ਹੈ, ਮਿਨੀਮਮ, ਇਹਦਾ ਮਤਲਬ 3 ਸਾਲ ਦੀ ਸਜ਼ਾ ਹੋਣੀ ਹੋਣੀ ਹੈ ਕਾਨੂੰਨ ਦੇ ਮੁਤਾਬਕ। ਹੁਣ ਇਹਦਾ ਮਤਲਬ ਵਪਾਰੀ ਤੇ ਡਰਨਗੇ, ਉਹ ਤੇ ਜਾਂ ਤੇ ਜਿਹੜੀ MSP ਦੇ ਉੱਤੇ ਖਰੀਦਣਗੇ, ਨਹੀਂ ਤੇ ਫਿਰ ਜੇਲ੍ਹ 'ਚ ਜਾਣਗੇ। ਸਵਾਲ ਅਗਲਾ ਜਿਹੜਾ ਉਹਦੇ ਵਿੱਚ ਲੂਜ਼ ਐਂਡ ਇਹ ਵੀ ਹੈਗਾ ਕਿ ਜੇ ਕੋਈ ਬਾਹਰੋਂ ਵਪਾਰੀ ਨਹੀਂ ਖਰੀਦਦਾ ਤੇ ਕੀ ਸਰਕਾਰ, ਪੰਜਾਬ ਸਰਕਾਰ ਆਪਣੇ ਤੌਰ ਤੇ ਗਰੰਟਰ ਹੈਗੀ ਹੈ ਕਿ ਉਹ ਪੂਰੇ ਦਾ ਪੂਰਾ ਅਨਾਜ ਚੁੱਕੂਗੀ? ਜੇ ਸੈਂਟਰ ਕਹਿੰਦਾ, ਹਾਂਜੀ, ਇਸ ਕਰਕੇ ਇਹ 2 ਗੱਲਾਂ ਉਹਦੇ ਵਿੱਚ ਪਾਉਣਾ ਚਾਹੀਦਾ ਸੀ ਕਿ ਅਸੀਂ ਇੱਥੇ ਖੜੇ ਹਾਂ, ਜੇ ਸਾਡੇ ਜੇ ਕੋਈ ਹੋਰ ਨਹੀਂ ਖਰੀਦਦਾ ਤੇ ਪੰਜਾਬ ਸਟੈਂਡਸ ਐਜ਼ ਗਰੰਟਰ, ਤੇ ਇਸ ਕਰਕੇ ਕੋਈ ਵੀ ਦਾਣਾ ਅਸੀਂ ਨਹੀਂ ਰੋਲ ਦਿਆਂਗੇ, ਉਹ ਓਪਨ ਐਂਡਡ ਰੱਖਿਆ। ਪਰ ਅਦਰਵਾਈਜ਼ ਪੋਲੀਟੀਕਲੀ ਵੀ ਦੇਖਿਆ ਜਾਏ, ਖਾਸ ਕਰਕੇ ਪੋਲੀਟੀਕਲੀ ਦੇਖਿਆ ਜਾਏ, ਤੇ ਇਹ ਜਿਹੜੇ 3 ਕਾਨੂੰਨ ਉਹ ਲੈ ਕੇ ਆਏ ਆ ਉਹ ਕਾਫੀ ਇਸ ਮੂਵਮੈਂਟ ਨੂੰ, ਕਿਸਾਨਾਂ ਦੀ ਮੂਵਮੈਂਟ ਨੂੰ ਲਾਹੇਵੰਦ ਹੋਣਗੇ, ਕਿਉਂਕਿ ਇਹਦਾ ਸਹਾਰਾ ਲੈ ਕੇ ਬਾਕੀ ਦੇ ਸੂਬਿਆਂ 'ਚ ਰੌਲਾ ਪੈ ਜਾਣਾ। ਔਰ ਇਹੀ ਕਿਸਾਨਾਂ ਦੇ ਮਨ ਵਿੱਚ ਇੱਕ ਹੈਗੀ ਹੈ ਕਿ ਜੇ ਅਸੀਂ ਪੰਜਾਬ ਤੱਕ ਸੀਮਤ ਇਸ ਗੱਲ ਨੂੰ ਰੱਖਾਂਗੇ, ਬਾਹਰ ਦੇ ਸੂਬਿਆਂ 'ਚ ਇਹ ਗੱਲ ਨਹੀਂ ਜਾਊਗੀ,
ਤਾਂ ਫਿਰ ਅਸੀਂ ਇਸ ਮੂਵਮੈਂਟ ਨੂੰ ਕਿੰਨੀ ਦੇਰ ਸਸਟੇਨ ਕਰਾਂਗੇ, ਕਿੰਨੀ ਦਿਨ ਰੇਲਾ ਰੋਕ ਕੇ ਰੱਖਾਂਗੇ। ਤਾਂ ਉਸ ਤੋਂ ਇਹ ਕੱਲ ਮੀਟਿੰਗ ਫਿਰ ਕਿਸਾਨਾਂ ਨੇ ਇੱਥੇ ਰੱਖੀ ਹੋਈ ਹੈ, ਉਹਦੇ ਵਿੱਚ ਗੱਲਾਂ ਬਾਤਾਂ ਤੋਂ ਕੱਲ ਫੈਸਲੇ ਤੋਂ ਪਤਾ ਲੱਗ ਜਾਊਗਾ ਕਿ ਉਹ ਅੱਗੇ ਕੀ ਕਰਨਾ ਚਾਹੁੰਦੇ ਆ। ਪਰ ਇੱਕ ਗੱਲ ਸਾਫ ਆ ਕਿ ਜਿਹੜਾ ਕਿਸਾਨਾਂ ਨੇ ਦੋ ਧਾਰੀ ਬੰਦੂਕ ਦੁਨਾਲੀ ਚੁੱਕੀ ਹੋਈ ਸੀ ਵੀ ਇੱਕ ਦਾ ਮੂੰਹ ਅਸੀਂ ਪੰਜਾਬ ਦੀ ਸਰਕਾਰ ਵੱਲ ਰੱਖਾਂਗੇ, ਉਹ ਦੂਜੀ ਦਾ ਅਸੀਂ ਦਿੱਲੀ ਮੋਦੀ ਸਰਕਾਰ ਵੱਲ ਰੱਖਾਂਗੇ, ਉਹ ਇੱਕ ਨਾਲੀ ਵਾਲੀ ਹੋ ਗਈ ਆ ਹੁਣ 12 ਬੋਰ, ਉਹ ਦੁਨਾਲੀ ਨਹੀਂ, ਉਹ ਜ਼ਿਆਦਾ ਦਿੱਲੀ ਵਾਲੀ ਧਿਆਨ ਉਹਦਾ ਹੋਊਗਾ। ਇਹ ਤੇ ਸਾਫ ਹੈ, ਇਹਦਾ ਮਤਲਬ ਇਹੀ ਹੈ ਕਿ ਬਾਕੀ ਸੂਬਿਆਂ 'ਚ ਵੀ ਇਸ ਗੱਲ ਦਾ ਹੁਣ ਇੱਕ ਮੈਸੇਜ ਬੜਾ ਸਾਫ ਚੱਲੇਗਾ। ਜਿਹੜੀ ਦੂਜੀ ਗੱਲ ਕਹਿੰਦੀ ਉਹ ਬੜੀ ਇੰਪੋਰਟੈਂਟ, ਮੈਂ ਟਾਈਮ ਨਹੀਂ ਲੈਣਾ, ਫੈਡਰਲ ਢਾਂਚੇ ਵਾਲੀ ਗੱਲ ਜਿਹੜੀ ਵਾਰ ਵਾਰ ਹੋ ਰਹੀ ਹੈ, ਉਹ ਬਿਲਕੁਲ ਇਹ ਉਹਦੀ ਪੰਜਾਬ ਤੋਂ ਇਹਨਾਂ ਗੱਲਾਂ ਦੇ ਨਾਲ ਇਹਨਾਂ ਬਿੱਲਾਂ ਦੇ ਨਾਲ ਸ਼ੁਰੂਆਤ ਹੋ ਗਈ ਹੈ। ਲੀਗਲ ਵੈਲਿਊ ਇਹਦੀ ਕੁਐਸਚਨੇਬਲ ਆ, ਪਹਿਲਾਂ ਤੇ ਗਵਰਨਰ ਨੇ ਸਾਈਨ ਨਹੀਂ ਕਰਨੇ, ਫਿਰ ਜੇ ਗਵਰਨਰ ਨੇ ਨਾ ਕੀਤੇ ਤੇ ਰਾਸ਼ਟਰਪਤੀ ਦਾ ਸਵਾਲ ਹੀ ਨਹੀਂ ਪੈਦਾ, ਕਿਉਂਕਿ ਉਹਨਾਂ ਨੇ ਕੈਬਨਿਟ ਦੇ ਕਹਿਣ ਤੇ ਕਰਨੇ ਆ, ਤੇ ਇਹਦੀ ਲੀਗਲ ਵੈਲਿਊ ਨਹੀਂ ਹੈ ਪਰ ਰਾਜਨੀਤਿਕ ਵੈਲਿਊ ਇਹਦੀ ਬਹੁਤ ਜ਼ਿਆਦਾ, ਖਾਸ ਕਰ ਜਦੋਂ ਇਹ ਟ੍ਰਾਂਸਲੇਟ ਹੋਊਗੀ ਫੈਡਰਲ ਢਾਂਚੇ ਦੇ ਵਿੱਚ। ਠੀਕ ਠੀਕ ਹੈ, ਮੇਰਾ ਸਵਾਲ ਵੀ ਇਹੀ ਸੀ ਮੂਲ ਸਵਾਲ। ਹਰਦੀਪ ਸਿੰਘ ਗਿੰਗਰਾ ਸਰ, ਇਹ ਤੁਸੀਂ ਖੇਤੀ ਬਿੱਲ ਆ ਜਿਹੜੇ ਪਾਸ ਕਰਵਾਏ ਆ ਖੇਤੀ ਕਾਨੂੰਨਾਂ ਦੇ ਖਿਲਾਫ, ਮੇਰਾ ਸਵਾਲ ਹੈ ਹਰਦੀਪ ਸਿੰਘ ਗਿੰਗਰਾ, ਇਹਨਾਂ ਤੇ ਪਟਾਕੇ ਚਲਾਉਣ ਦੀ ਜ਼ਰੂਰਤ ਹੈਗੀ ਆ? ਦੇਖੋ, ਇਹਨਾਂ ਤੇ ਪਟਾਕੇ ਚਲਾਉਣ ਦੀ ਜ਼ਰੂਰਤ ਇੰਨੀ ਕੁ ਹੈਗੀ ਹੈ ਕਿ ਸਾਨੂੰ ਇਹ ਕਿਸਾਨਾਂ ਨੂੰ ਹੌਸਲਾ ਦੇਣ ਵਾਲੀ ਗੱਲ ਹੈ ਕਿ ਸਰਕਾਰ ਤੁਹਾਡੇ ਨਾਲ ਖੜੀ ਹੈ, ਸੂਬੇ ਦੀ ਔਰ ਸੂਬੇ ਦੀ ਸਰਕਾਰ ਤੁਹਾਡੇ ਇਹਨਾਂ ਨਾਲ ਖੜੀ ਹੈ ਕਿ ਅਸੀਂ ਜਿਹੜੇ ਹਰਦੀਪ ਸਿੰਘ ਗਿੰਗਰਾ ਮਾਫ ਕਰਨਾ, ਮੈਨੂੰ ਸਵਾਲ ਪੁੱਛਣਾ ਪੈ ਰਿਹਾ ਹਰਦੀਪ ਸਿੰਘ ਗਿੰਗਰਾ, ਮਾਫ ਕਰਨਾ, ਉਸੇ ਕਿਸਾਨ ਨੂੰ ਤੁਸੀਂ ਪਰਾਲੀ ਸਾੜਨ ਤੇ ਸਵਾਲ ਪੁੱਛਦੇ ਹੋ, ਉਸੇ ਕਿਸਾਨ ਦੇ ਨਾਲ ਜੁੜੇ ਹੋਏ ਬਿੱਲਾਂ ਤੇ ਤੁਸੀਂ ਪਟਾਕੇ ਚਲਵਾ ਰਹੇ ਹੋ ਹਰਦੀਪ ਸਿੰਘ ਗਿੰਗਰਾ? ਦੇਖੋ, ਜਿਹੜੇ ਪਰਾਲੀ ਦਾ ਇੱਕ ਆਪਣੇ ਆਪ 'ਚ ਇੱਕ ਮੁੱਦਾ ਹੈਗਾ, ਉਹਦੇ ਉੱਤੇ ਮੇਰੇ ਆਪਦੇ ਵਿਚਾਰ ਹੈ, ਟੈਕਨੀਕਲ ਵਿਚਾਰ ਹੈ, ਮੈਨੂੰ ਉਹਦੇ 'ਤੇ ਪੂਰਾ ਯਕੀਨ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਪਰਾਲੀ ਦੀ ਜਿਹੜਾ ਰੌਲਾ ਪਾ ਰਹੀ ਹੈ ਬਿਲਕੁਲ ਰੌਂਗ। ਮੇਰਾ ਸਵਾਲ ਤਾਂ ਸਰ ਧੂਏ ਦਾ ਸਰ, ਨਹੀਂ ਹਰਦੀਪ ਸਿੰਘ ਗਿੰਗਰਾ, ਮੇਰਾ ਸਵਾਲ ਤਾਂ ਧੂਏ ਦਾ ਸਰ, ਧੂਏ ਨਾਲ ਜੁੜਿਆ ਮੇਰਾ ਸਵਾਲ ਹੈ ਸਰ, ਇਹ ਸਿਆਸੀ ਗੁਬਾਰੇ ਆ ਸਰ, ਮੈਂ ਤਾਂ ਉਸ ਦਾ ਸਵਾਲ ਕਰ ਰਿਹਾ ਸਿਆਸੀ ਧੂਏ ਦਾ। ਤੁਸੀਂ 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 ਪਰਾਲੀ ਦੀ ਗੱਲ ਨਾ ਕਰੋ, ਪਰਾਲੀ ਇੱਕ ਆਪਣੇ ਆਪ 'ਚ ਇਸ਼ੂ ਹੈ, ਤੁਸੀਂ ਇਹਦੀ ਗੱਲ ਕਰੋ। ਦੇਖੋ, ਇੱਥੇ ਕੀ ਹੋਇਆ ਹੈਗਾ, ਇਹਨਾਂ ਇਹ ਕੋਈ ਪਹਿਲੀ ਵਾਰੀ ਨਹੀਂ ਹੈ, ਜਿਹੜਾ ਬਹੁਤ ਸਾਰੇ ਐਕਟ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਕੇਂਦਰ ਨੇ ਬਣਾਏ ਆ ਤੇ ਸਟੇਟਾਂ ਨੇ ਆਪਦੀਆਂ ਅਮੈਂਡਮੈਂਟ ਕੀਤੀਆਂ, ਤੁਸੀਂ ਜਿੰਨੀਆਂ ਐਗਜ਼ਾਮਪਲਾਂ ਕਹੋ ਮੈਂ ਤੁਹਾਨੂੰ ਦੇ ਸਕਦਾ। ਉਹ ਇੰਡੀਅਨ ਫੋਰੈਸਟ ਐਕਟ ਜਿਹੜਾ ਹਰੇਕ ਸੂਬੇ ਨੇ ਆਪਣਾ ਆਪਣਾ ਅਮੈਂਡ ਕੀਤਾ ਹੋਇਆ ਹੈਗਾ, ਹਿਮਾਚਲ ਦੀ ਆਪਣੀ ਅਮੈਂਡਮੈਂਟ ਹੈ, ਪੰਜਾਬ ਦੀ ਆਪਣੀ ਅਮੈਂਡਮੈਂਟ ਹੈ, ਮੱਧ ਪ੍ਰਦੇਸ਼ ਦੀ ਆਪਣੀ ਅਮੈਂਡਮੈਂਟ ਹੈ, ਕਿਤੇ ਜੁਡੀਸ਼ੀਅਲ ਪਾਵਰ ਦਿੱਤੀਆਂ ਹੋਈਆਂ, ਕਿਤੇ ਨਹੀਂ ਦਿੱਤੀਆਂ ਹੋਈਆਂ। ਇਸੇ ਤਰ੍ਹਾਂ ਜਿਹੜੇ ਇਹ ਐਕਟ ਹੈ, ਰਾਸ਼ਟਰਪਤੀ ਨੂੰ ਇਹ ਐਡਵਾਈਸ ਦੇਣੀ ਚਾਹੀਦੀ ਹੈ, ਜੇ ਮੈਂ ਉੱਥੇ ਹੋਵਾਂ ਤਾਂ ਮੈਂ ਐਡਵਾਈਸ ਦੇ ਲਿਖਣੋ ਨਹੀਂ ਹਟਲਾਂਗਾ, ਇਹ ਲਿਖਣਾ ਚਾਹੀਦਾ ਕਿ ਇਹ ਪੰਜਾਬ ਨੇ ਆਪਣੇ ਐਗਰੋ ਕਲਾਈਮੇਟਿਕ ਜ਼ੋਨ ਵਾਸਤੇ ਅਮੈਂਡਮੈਂਟ ਕੀਤੀਆਂ, ਇਹਨਾਂ ਨੂੰ ਅਪਰੂਵਲ ਦੇ ਦਿੱਤੀ ਜਾਵੇ। ਇਹਨਾਂ ਨੂੰ ਅਪਰੂਵਲ ਦੇਣ ਦੇ ਵਿੱਚ ਕੋਈ ਪਹਾੜ ਨਹੀਂ ਡਿੱਗਦਾਗਾ, ਪੰਜਾਬ ਦੀ ਵਿਧਾਨ ਸਭਾ ਜ਼ਿਕਰ ਕਰਦੇ ਹੋਏ ਰਾਸ਼ਟਰਪਤੀ ਨੂੰ ਅਪਰੂਵਲ ਦੇਣੀ ਚਾਹੀਦੀ ਹੈ। ਮੇਰਾ ਸਵਾਲ ਹੈ ਹਰਦੀਪ ਸਿੰਘ ਗਿੰਗਰਾ ਕਿ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਹਰਾਂ ਨੇ ਇੱਕ ਇਸ਼ੂ ਚੱਕਿਆ ਸੀਗਾ ਆਰਟੀਕਲ 371 ਦਾ, ਤੁਸੀਂ ਉਸ ਮੁਤਾਬਕ ਕਹਿ ਰਹੇ ਹੋ ਪੰਜਾਬ ਨੂੰ ਛੋਟ ਮਿਲਣੀ ਚਾਹੀਦੀ ਹੈ, ਜਾਂ ਤੁਸੀਂ ਇਸ ਮੁਤਾਬਕ ਕਹਿ ਰਹੇ ਹੋ ਜੋ ਪੰਜਾਬ ਦੀ ਵਿਧਾਨ ਸਭਾ ਨੇ ਕੀਤਾ, ਜੋ ਪੰਜਾਬ ਦੀ ਵਿਧਾਨ ਸਭਾ ਨੇ ਕੀਤਾ ਉਹ ਸਾਰੇ ਦੇਸ਼ ਵਿੱਚ ਲਾਗੂ ਹੋਣਾ ਚਾਹੀਦਾ? ਸੁਣੋ ਮੇਰੀ ਗੱਲ ਸੁਣੋ, 452 ਜਿਹੜਾ 452 ਹੈ ਉਹਦਾ, ਜਿਹੜਾ 425-2 ਦੇ ਵਿੱਚ ਇਹ ਪ੍ਰਾਵਧਾਨ ਹੈ ਸਾਡੇ ਸੰਵਿਧਾਨ ਦੇ ਵਿੱਚ, ਜਿਸ ਸੰਵਿਧਾਨ ਦੇ ਮੁਤਾਬਕ ਬੀਜੇਪੀ ਨੇ ਇਹ ਕਾਨੂੰਨ ਬਣਾਏ ਹੈ, ਉਸੇ ਸੰਵਿਧਾਨ ਨੇ ਪੰਜਾਬ ਦੀ ਸਰਕਾਰ ਨੂੰ ਇਹ ਪਾਵਰ ਦਿੱਤੀ ਹੈ ਕਿ ਕੇਂਦਰ ਦੇ ਕਿਸੇ ਕਾਨੂੰਨ ਦੇ ਵਿੱਚ ਵੀ ਤਰਮੀਮ ਕਰਕੇ ਕੇਂਦਰ ਕੋਲੇ ਭੇਜਿਆ ਜਾਵੇ। ਇਸ ਤਰ੍ਹਾਂ ਦੇ ਬਹੁਤ ਸਾਰੇ ਕਾਨੂੰਨ ਨੇ, ਲੇਬਰ ਲਾ ਹਰ ਸਟੇਟ ਦਾ ਆਪਣਾ ਆਪਣੀ ਅਮੈਂਡਮੈਂਟ ਕੀਤੀ ਹੈ, ਫੋਰੈਸਟ ਲਾ ਹਰ ਸਟੇਟ ਨੇ ਆਪਣੀ ਆਪਣੀ ਅਮੈਂਡਮੈਂਟ ਕੀਤੀ ਹੈ, ਵਾਈਲਡ ਲਾਈਫ ਦੇ ਲਾ ਹਰ ਸਟੇਟ ਨੇ ਆਪਣੀ ਆਪਣੀ ਅਮੈਂਡਮੈਂਟ ਕੀਤੀ ਹੈ, ਜੇ ਕੋਈ ਵਕੀਲ ਪੁੱਛਣਾ ਚਾਹੇ ਤਾਂ ਚੈੱਕ ਕਰ ਸਕਦਾ ਹੈਗਾ। ਇਸ ਕਰਕੇ ਇਹਨੂੰ ਤੁਸੀਂ ਰਾਸ਼ਟਰਪਤੀ ਨੂੰ, ਗਵਰਨਰ ਇਹਨੂੰ ਮਨਾ ਨਹੀਂ ਕਰ ਸਕਦੇ, ਕਿਉਂਕਿ ਗਵਰਨਰ ਇੱਕ ਵਾਰੀ ਮਨਾ ਕਰਨਗੇ ਦੂਜੀ ਵਾਰੀ ਚਲਾ ਗਿਆ, ਗਵਰਨਰ ਕੰਸਟੀਟਿਊਸ਼ਨਲੀ ਵਿਲ ਹੈਵ ਟੂ ਸੇ ਯੈਸ, ਹੀ ਵਿਲ ਹੈਵ ਟੂ ਫਾਰਵਰਡ ਇਟ ਟੂ ਦੀ ਟੂ ਦੀ ਪ੍ਰੈਜ਼ੀਡੈਂਟ। ਇਸ ਕਰਕੇ ਗਵਰਨਰ ਇਹਨੂੰ ਬਿਲਕੁਲ ਮਨਾ ਨਹੀਂ ਕਰ ਸਕਦੇ ਸੰਵਿਧਾਨਿਕ ਤੌਰ ਦੇ ਉੱਤੇ, ਠੀਕ ਹੈ, ਉਹ ਸੰਵਿਧਾਨਿਕ ਅਥਾਰਟੀ ਹੈ, ਦੂਜੀ ਵਾਰੀ ਜਦੋਂ ਉਹਨਾਂ ਕੋਲੇ ਕੋਈ ਕਾਨੂੰਨ ਜਾਏਗਾ ਤਾਂ ਉਹਨੂੰ ਯੈਸ ਕਰਨਾ ਪਵੇਗਾ। ਰਾਸ਼ਟਰਪਤੀ ਜੀ ਕੋਲੇ ਪਾਵਰ ਹੈ ਇਹਨੂੰ ਮਨਾ ਕਰਨ ਦੀ, ਲੇਕਿਨ ਮੇਰੀ ਇਹ ਅਪੀਲ ਹੈ ਰਾਸ਼ਟਰਪਤੀ ਜੀ ਨੂੰ ਤੁਹਾਡੀ ਚੈਨਲ ਦੇ ਥਰੂ ਕਿ ਬਹੁਤ ਸਾਰੇ ਐਕਟ ਇਸ ਤਰ੍ਹਾਂ ਦੇ ਆ ਰਾਸ਼ਟਰਪਤੀ ਜੀ ਜਿਨ੍ਹਾਂ ਨੂੰ ਤੁਸੀਂ ਅਪਰੂਵਲ ਦਿੱਤੀ ਹੈ, ਕੇਂਦਰ ਦੇ ਕਾਨੂੰਨਾਂ ਦੇ ਵਿੱਚ ਸਟੇਟਾਂ ਨੇ ਤਰਮੀਮਾਂ ਕੀਤੀਆਂ। ਇਸ ਕਰਕੇ ਪੰਜਾਬ ਦੀ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਇਹਨਾਂ ਕਾਨੂੰਨਾਂ ਨੂੰ ਆਪਣੀ ਅਪਰੂਵਲ ਦਿਓ। ਹਰਦੀਪ ਸਿੰਘ ਗਿੰਗਰਾ ਕਹੋਗੇ ਤਾਂ ਪੰਜਾਬ ਸਰਕਾਰ ਜਿਹੜੀ ਆ ਉਹ ਕੋਈ ਵੀ ਸਟੈਪ ਸੁਪਰੀਮ ਕੋਰਟ ਜਾਵੇ, ਕਿਤੇ ਜਾਵੇ, ਹੋਰ ਸਟੈਪ ਲਵਾਂਗੇ। ਠੀਕ ਹੈ, ਹਰਦੀਪ ਸਿੰਘ ਗਿੰਗਰਾ, ਇੱਦਾਂ ਵੀ ਹੋ ਸਕਦਾ ਨਾ ਰਾਸ਼ਟਰਪਤੀ ਸਿੱਧੇ ਤੌਰ ਤੇ ਨਾ ਕਰਨ, ਏਜੀ ਤੋਂ ਸਲਾਹ ਲੈ ਲੈਣ, ਸੁਪਰੀਮ ਕੋਰਟ ਦੀ ਸਲਾਹ ਲੈ ਲੈਣ, ਕੋਈ ਕਾਨੂੰਨੀ ਨੁਕਤੇ ਉਹ ਸਾਂਝੇ ਕਰ ਲੈਣ, ਇੱਦਾਂ ਵੀ ਹੋ ਸਕਦਾ? ਕੋਈ ਕਾਨੂੰਨੀ ਨੁਕਤਾ ਨਹੀਂ ਇਹਦੇ ਚਾਹੁੰਦਾਗਾ, ਸਵਾਏ ਈਗੋ ਤੋਂ ਬਿਨਾਂ ਕੋਈ ਕਾਨੂੰਨੀ ਨੁਕਤਾ ਨਹੀਂ ਇਹਦੇ ਵਿੱਚ।
ईगो कह सकती है प्रधानमंत्री की या बीजेपी पार्टी की कि असी नहीं कंसेंट देना, उस तो बिना कानूनी कोई नुकता नहीं है। मैं एजी नाल भी डिस्कस करने को तैयार हाँ, मैं अमेंड कराया कानून, हिमाचल का एक कानून अमेंड कराया से जुडिशियल पावर दित्तियां सी, मैं रिस्पोंसिबल हूं अमेंडमेंट वास्ते और मैं प्रेसिडेंट तो कंसेंट आ गए। सर एडे वड्डे वड्डे हरदीप सिंह जोहरा जो दावे करदे हो मैनू मैनू तुहाडे दावें ते शक नहीं हैगा, पर सर कुलतार सिंह संधवा कुलतार सिंह संधवा उत्थे खड़े हो के कहंदे आ तुहाडे एजी कोई केस नहीं जद्दे, सर फिर उदों मैनू सवाल पुछना पैंदा हरदीप सिंह किंगरा नहीं एजी दा कोई रोल नहीं इहदे विच। चलो ठीक है सर, एक छोटा ब्रेक लेना तो सर मैं ठीक है, एक छोटा ब्रेक लेके वापस आ रहे हैं, बहुत सारे सवाल होर भी है, मैं बिना वक्त गवाए वापस आ रहा। केंद्रीय खेती कानून खिलाफ कैप्टन के पास किए बिलों किस का भविख सुरक्षित। नवदीप संघा तुसी वैसे तो गवर्नर साहब के कोले भी नाल गए हो, तुहाडा सारा कुछ उत्थे सर्वसम्मति नाल सब कुछ होया। मेरा सवाल नवदीप संघा, एक कैप्टन अमरिंदर सिंह के बिलों में तुहानू कोई लूपहोल लगता जिहड़ा जिक्र तुसी पहला करना चाह रहे सीगे? देखो केपी जी, पहली गल यह है भी की किंगरा साहब भी बैठे है, असी डाउटफुल इसे गल ते सीगे कि केंद्र दे बनाए हुए बिल, केंद्र दे पास किए हुए बिल एक विधानसभा जिहड़ी हैगी है ओह नूं रद्द कर सकदी रद्द नहीं बदल कर अमेंड कर सकदी है, अमेंड कर सकदी है। सो चलो किंगरा साहब, सब तो वड्डी जरूरत यह हैगी है कि पंजाब दा किसान MSP मंगदा पिया है कि जे MSP हुण KP साहब तुहाडे जैकेट पाई है 1000 रुपए दी है, मैं व्यापारी हां, व्यापारी हमेशा प्रो बिजनेस सोचदा और सरकारां ने प्रो पब्लिक सोचना हुंदा, जे 1000 रुपए दी मैनूं नहीं पगदी मैं नहीं खरीदूंगा, की उस तों बाद सरकार खरीदूगी? एक डाउट क्लीयर होना चाहीदा। दूसरा किंगरा साहब, पहला वाटर टर्मीनेशन एक्ट 2004 दे विच आया सीगा, उहदे विच क्लॉज नंबर 5 दे विच एक डाउट रह गया सी जिहदे नाल आपां दो हुण पिछे जे केस वी अपनी सरकार हार गई। देखो सरकार सारी पंजाब दी है, पर अज असी सर्वसम्मति दे नाल तुहाडी सपोर्ट भी कीती है, सरकार दी सपोर्ट भी कीती है, किसानां दे लई भी असी सपोर्ट कीती है, पर अजे भी डाउटफुल है कि असी कल सारा दिन वेट करदे रहे बिल दी कापी मिल जांदी। तुहाडे लीडर कह रहे सी ड्राफ्टिंग दी प्रॉब्लम आ रही है, जे ड्राफ्टिंग दी प्रॉब्लम सी तां सैशन 2 दिन लेट कर लैंदे, जे सानू सारयां नू बिलां दी कापी मिली हुंदी एक मैराथन मीटिंग कीती जांदी किसान जथेबंदियां दे नाल, चाहे होर जिन्नियां वी उहनां दे किसानी दे नाल जुड़े हुए जिन्हां दे स्टेक होल्डर जिन्ने आ, चाहे RTA चाहे कोई भी है, सारयां नू बुला के कोई मीटिंग नहीं सी कीती जा सकदी? की दूसरियां राजनीतिक पार्टियां चाहे वह अपोजिशन च भी है नहीं है, चाहे BSP है, कम्युनिस्ट पार्टी है, सारियां ऑल पार्टी मीटिंग सारियां नूं कंसेंट उन्हां दी लई जा सकदी सी। सो इस करके एक बहुत वड्डा डाउट है KP जी कि इह जिहड़े बिल रद्द कीते गए आ इह खड़नगे और केंद्र दे द्वारा जिहड़े पास कीते हुए उन्हां नूं विधानसभा दे विच अमेंड दी गल होई है, अमेंड करने दा ਸੈਂਟਰ ਨੂੰ ਦੇ ਵਿੱਚ ਦਬਾਅ ਇਹ ਪਾਉਣਾ ਚਾਹੀਦਾ ਸੀ। BJP ਵਾਲੇ ਭਾਈ ਸਾਹਿਬ ਵੀ ਬੈਠੇ ਆ, ਜੇ ਇਹਨਾਂ ਨੂੰ ਇੰਨਾ ਹੀ ਕੌਨਫੀਡੈਂਸ ਹੈ ਕਿ ਬਿੱਲ ਸਹੀ ਹੈ ਤੇ ਧਰਨਿਆਂ ਦੇ ਵਿੱਚ ਬੈਠੇ ਕਿਸਾਨਾਂ ਨੂੰ ਜਾ ਕੇ ਕਨਵਿੰਸ ਕਰ ਦੇਣ ਵੀ ਇਹ ਰਾਈਟ ਹੈ, ਵੀ ਇਹ ਸਹੀ ਬਿੱਲ ਹੈਗੇ ਆ, ਇਹ ਕਨਵਿੰਸ ਕਿਉਂ ਨਹੀਂ ਕਰ ਪਾ ਰਹੇ ਉਹਨਾਂ ਨੂੰ? ਠੀਕ ਠੀਕ ਸੋਈ ਸਾਹਿਬ, ਜੋ ਸਵਾਲ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਚੱਕਿਆ, ਤੁਹਾਨੂੰ ਵੀ ਸਰ ਇਹ ਸਵਾਲ ਦੇ ਵਿੱਚ ਦਮ ਲੱਗਦਾ ਕਿ ਨਹੀਂ ਸੋਈ ਸਾਹਿਬ, ਕਿ ਜੇ ਕੇਂਦਰ ਸਰਕਾਰ ਨਹੀਂ ਖਰੀਦ ਕਰਦੀ ਜਾਂ ਸੂਬਾ ਸਰਕਾਰ ਦੇ ਕੋਲੇ ਇਹ ਸਾਰਾ ਮਾਮਲਾ ਆਉਂਦਾ, ਸੂਬਾ ਸਰਕਾਰ ਆਪਦੇ ਪੱਧਰ ਤੇ MSP ਤੇ ਇਹ ਫਸਲਾਂ ਖਰੀਦੂਗੀ ਜਾਂ ਨਹੀਂ ਖਰੀਦੂਗੀ, ਤੁਹਾਨੂੰ ਇਹ ਡਾਊਟ ਲੱਗਦਾ? ਦੇਖੋ ਬੇਸਿਕਲੀ ਜਿਹੜੀ ਸਟੇਟ ਹੁੰਦੀ ਹੈਗੀ ਹੈ ਉਹ ਸਟੇਟ ਇਜ਼ ਆਲਵੇਜ਼ ਅ ਵੈਲਫੇਅਰ ਸਟੇਟ, ਆ ਤੇ ਵੈਲਫੇਅਰ ਸਟੇਟ ਹੁੰਦੀ ਹੈ। ਜਦੋਂ ਇਹਨਾਂ ਨੇ ਵੀਟ ਤੇ ਵਾਅਦੇ ਤੇ ਪੈਡੀ ਤੇ ਵੀਟ ਇਹਨਾਂ ਨੇ ਕਹਿਤਾ ਕਿ ਜੇ ਪੈਡੀ ਤੇ ਵੀਟ ਦੇ ਉੱਪਰ ਕੋਈ ਵਪਾਰੀ ਜਿਹੜਾ ਇਸ ਤੋਂ ਘੱਟ MSP ਤੋਂ ਖਰੀਦਦਾ ਹੈ ਉਹਨੂੰ 3 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਕਰਤਾ, ਤੇ ਮੈਨੂੰ ਲੱਗਦਾ ਹੈਗਾ ਕਿ ਬਾਕੀ ਵੀ ਕਿਉਂ ਨੀ ਪੰਜਾਬ ਸਰਕਾਰ ਖਰੀਦ ਕਰ ਸਕਦੀ? ਕਿਉਂ ਨੀ ਬੋਨਸ ਦਿੰਦੀ ਹੈਗੀ ਹੈ ਪੰਜਾਬ ਸਰਕਾਰ? ਕਿਉਂ ਨੀ 10,000-20,000 crore ਰੁਪਇਆ ਇਹਨਾਂ ਰੱਖ ਲੈਂਦੀ ਆਪਣੇ ਕੋਲ? ਨਹੀਂ ਇਹ ਚੰਗਾ ਸਟੈਪ ਹੈ ਸੋਈ ਸਾਹਿਬ, ਸੋਈ ਸਾਹਿਬ ਬਾਕੀ ਦਾ ਮੈਨੂੰ ਲੱਗਦਾ ਹੈਗਾ ਕਿ ਪੰਜਾਬ ਸਰਕਾਰ ਨੂੰ ਬੜਾ ਵੱਡਾ ਖਦਸ਼ਾ ਸਾਨੂੰ ਵੀ ਹੈ ਕਿ ਇਹਨਾਂ ਨੂੰ ਚਾਹੀਦਾ ਸੀਗਾ ਕਿ ਉਹ ਪ੍ਰੋਵੀਜ਼ਨ ਰੱਖਦੇ, ਜੇ ਆ ਚੇਂਜ ਕਰ ਅਮੈਂਡਮੈਂਟ ਕਰਨ ਲੱਗੇ ਸੀਗੇ ਇੱਦਾਂ ਦੀ ਅਮੈਂਡਮੈਂਟ ਵੀ ਲੈ ਕੇ ਆ ਜਾਂਦੇ। ਸੋਈ ਸਾਹਿਬ, ਸੋਈ ਸਾਹਿਬ ਇਹ ਚੰਗਾ ਸਟੈਪ ਹੈ ਪੰਜਾਬ ਸਰਕਾਰ ਦਾ, ਜਿਹੜੀ 3 ਸਾਲ ਦੀ ਸਜ਼ਾ ਦੀ ਤਜਵੀਜ਼ ਰੱਖੀ ਇਹਨਾਂ ਨੇ। ਤਿੰਨ ਸਾਲ ਸੀ, ਅਸੀਂ ਕਹਿੰਦੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿਓ, ਨੋਨ ਅਵੇਲੇਬਲ ਆਫੈਂਸ ਬਣਾਓ ਜਿਹੜਾ MSP ਤੋਂ ਕੱਢ ਖਰੀਦੇ, ਕਿਉਂ ਅਸੀਂ ਬਣਾਇਆ ਸਰ, ਤੁਸੀਂ ਉਮਰ ਕੈਦ ਦੀ ਸਜ਼ਾ ਰੱਖੋ। ਸੋਈ ਸਾਹਿਬ ਇੱਕ ਮਿੰਟ ਪਲੀਜ਼, ਸੋਈ ਸਾਹਿਬ ਸਵਾਲ ਵੀ ਸੋਲਿਆ ਕਰੋ ਸਰ। ਸੋਈ ਸਾਹਿਬ ਦੀ ਸਜ਼ਾ ਦਾ ਪ੍ਰਾਵਧਾਨ ਹੈ, ਸਾਰੀ ਉਮਰ ਨਿਕਲ ਜਾਂਦੀ ਹੈ। ਸੋਈ ਸਾਹਿਬ
तजवीज रखी है जेडे कानून पास किए हैं शुरू च उन्होंने एक फिल्म फराड गप झूठ फरेब दी एक फिल्म दा नाम लिया सुपर हीरो ते है मोदी जी मोदी जी ने फिल्म शुरू की कैप्टन साहब का माड़ा मोटा सीन कहते आ गया तो कोई नहीं उन्होंने भी चलन दौ जो कोई माड़ा मोटा उन्होंने है पर जेडे इस फिल्म के हीरो इंडिया के प्रूवन है जेडे रोज देखते हुण भी 6 बजे उन्होंने लोगों को लाइव होना सी वो मोदी जी ही है एको गल का जवाब तुसी दे दिओ जे तुसी इमानदार हैगे आ मोदी जी इमानदार हैगे आ जो बार बार सारा बीजेपी का लाना बड़ा कह रहा उन्होंने लाइन एक क्यों नहीं पाती भी जी हम पंजाब गवर्नमेंट तो तुम मांग कर रहे हैं कि खरीदूगा कौन तुम तो एक लाइन पा सकते सेंटर गवर्नमेंट खड़ी है MSP होगी 23 दिन 23 आइटम असं खरीदा जे तुम किसी कोई परवाह करने की लड़ नहीं असं गरंटर के तौर पर खड़े जे तुम नहीं किया तो स्टेटा के बच्चे स्यापे पे आ एक गल मैं दस दिया नैशनल फूड सिक्योरिटी एक्ट देख लो सारी की सारी सरकार की जिम्मेवारी धारा 5, 12, 22 मैं मेरे को मैं सवेर का पढ़ी जा रहा वो सारा सेंट्रल पूल 40 लाख मैट्रिक टन तुसी फ्री फूड लोगों देना 75% रूरल पापूलेशन 50% शहरी पापूलेशन वो कितों लिया तुम तो हाथ खड़े करते खरीदना ही बंद कर दिता ये काम देश धरोई का काम आ ये छोटिया गल्ला नहीं है ऐवें नहीं किसान बेवकूफ नहीं है जेडे इतने बैठे हुए आ जाके रेलां रोकी बैठे आ उन्होंने पूरी समझ पै गई है कि मोदी जी के दिल च की है BJP के दिल च की है और ये इतों सारा अमला फैला दिल्ली नू जान वाला कल मीटिंग हो लैन दिओ उदों बाद तुहानूं आपे पता लग जूगा कि आने वाले समय के मूवमेंट की धारा किधर नू जान वाली है प्रसमजीत सिंह जिहड़ी जिहड़ा जिहड़ा सवाल तुसीं चकदे पे हो मेरा सवाल यह है प्रसमजीत सिंह जिहड़ा CCL वाला सवाल है जिहड़ा उह नहीं आ रहा गया CCL की गरंटी है सर मिलती रहेगी बिल्कुल नहीं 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 गारंटी नहीं राइट टू फूड के अंदर इन्हां दी जिम्मेवारी है जे नहीं करनगे बिल्कुल आप जानते हैं राइट टू फूड जिहड़ा आ उह 2013 दे विच UPA सरकार बना गई है जांदे जांदे जयराम रमेश ने बनवाया और उहदे तहत इन्हां नूं खरीदना लाजमी है धारा 22 दे मुताबिक ये भज ही नहीं सकते और थोड़ा अनाज नहीं हैगा 40 लाख मैट्रिक टन इन्हां नूं अनाज खरीदना यह हाथ खड़े करके मौजा करते फिरते हैं कि फलाने कारपोरेट खरीदन फलाना टमकाना कर नहीं जे तुसीं इह खरीदना और लोगों नूं अनाज सस्ता PDS अनतोए मैनूं बोलना नहीं आउंदा हाँ जिहड़ी हैगी है जिहड़े अति गरीब है उन्हां नूं अनाज देना उन्हां नूं होर भी सस्ता देना गोडाउन उच्च लिखा आ FCI खरीदूगी पंजाब स्टेट खरीदूगी पंजाब स्टेट दी एजेंसियां सेंटर लई खरीदणगियां और सारा पैसा सेंटर चो आउणा CCL लिमिट सेंटर चो आउणी है क्योंकि वो स्कीम सेंटर दी हैगी ठीक है सोई साहब छोटा जवाब दो सर सोई साहब जिहड़ा एक प्रोफेसर मनजीत सिंह होणी ना फिक्शन ज्यादा पढ़न लग पे ने ते बंदा फिलोसोफिकल हो जांदा जो थोड़ी एज हो जांदी है ਇਹਨਾਂ ਨੇ ਕਿਤੇ ਕਾਨੂੰਨਾਂ 'ਚ ਲਿਖਿਆ ਸੀ ਕਿ ਇਹ ਨੋ ਪਰਸਨਲ ਮੈਂ ਤੁਹਾਡਾ ਇਸ ਤਰ੍ਹਾਂ ਬੈਠੀ ਮੈਂ ਤੁਹਾਡੀ ਗੱਲ ਤੇ ਨਹੀਂ ਬੋਲਿਆ ਤੁਸੀਂ ਡੈਰੋਗੇਟਰੀ ਯੂ ਲਫ਼ਜ਼ ਯੂਜ਼ ਕੀਤੇ ਪ੍ਰਧਾਨ ਮੰਤਰੀ ਵਾਸਤੇ ਮੈਂ ਨਹੀਂ ਬੋਲਿਆ ਸਹੀ ਡੈਰੋਗੇਟਰੀ ਝੂਠਾ ਆ ਝੂਠਾ ਆ ਮੈਂ ਕਹਿੰਦਾ ਤੁਸੀਂ ਮੇਰੀ ਗੱਲ ਸੁਣ ਲਓ ਮੈਂ ਕਹਿੰਦਾ ਤੁਸੀਂ ਝੂਠੇ ਹੋ ਤੁਸੀਂ ਇਦਾਂ ਦੀ ਕਿਉਂ ਗੱਲਾਂ ਫਲਾ ਰਹੇ ਹੋ KP ਜੀ ਨੋ ਯੂ ਹੈਵ ਟੂ ਬੀ ਰਾਈਟ ਟੂ ਸਪੀਕ ਸਾਨੂੰ ਸੁਣਨਾ ਬੋਲੋ ਬੋਲੋ ਸਰ ਮੈਂ ਤਾਂ ਰੋਕਦਾ ਨਹੀਂ ਪਿਆ ਤੁਹਾਨੂੰ ਸੋਈ ਸਾਹਿਬ ਬੋਲੋ ਸੋਈ ਸਾਹਿਬ ਬੋਲੋ ਆਪਾਂ ਨਿੱਜੀ ਅਟੈਕ ਨਾ ਕਰੀਏ ਨਾ ਸਰ ਆਪਾਂ ਡਿਬੇਟ 'ਚ ਰਹੀਏ ਬੋਲੋ ਹਾਂਜੀ KP ਜੀ ਦੇਖੋ ਕੀ ਹੁੰਦਾ ਹੈ ਕਿਤੇ ਵੀ ਕਾਨੂੰਨ 'ਚ ਲਿਖਿਆ ਕਿ ਸਾਡੀਆਂ ਜਿਹੜੀ ਸਟੇਟ ਏਜੰਸੀਜ਼ ਨੇ FCI ਖਰੀਦ ਨਹੀਂ ਕਰੇਗੀ ਅਸੀਂ ਬਾਰ ਬਾਰ ਕਹਿ ਰਹੇ ਹਾਂ MSP ਜਾਰੀ ਰਹੇਗਾ ਸਟੇਟ ਖਰੀਦ ਜਾਰੀ ਰਹੇਗੀ ਫੂਡ ਸਿਕਿਉਰਿਟੀ ਐਕਟ ਜ਼ਿਆਦਾ ਜਾਰੀ ਰਹੇਗਾ ਅਸੀਂ MSP ਤੇ ਫਸਲਾਂ ਚੁੱਕਾਂਗੇ ਇੱਕ ਇੱਕ ਦਾਣਾ ਚੁੱਕਿਆ ਕਿ ਨਹੀਂ ਮੰਡੀ 'ਚੋਂ ਚੁੱਕ ਰਹੇ ਕਿ ਨਹੀਂ ਚੁੱਕ ਰਹੇ 30,000 crore ਦਾ ਜਿਹੜਾ 35,000 crore ਦੀ ਲਿਮਿਟ ਦਿੱਤੀ ਪੰਜਾਬ ਨੂੰ ਕਿ ਨਹੀਂ ਦਿੱਤੀ ਹੋਈ ਕਿਉਂ ਤੁਸੀਂ ਲੋਕਾਂ 'ਚ ਭਰਮ ਭੁਲੇਖੇ ਫੈਲਾ ਰਹੇ ਹੋ ਚਲੋ ਠੀਕ ਹੈ ਸਰ ਠੀਕ ਹੈ ਠੀਕ ਹੈ ਸਰ ਲੋਕ ਫੈਸਲਾ ਕਰ ਲੈਣਗੇ ਠੀਕ ਹੈ ਜਿਹੜੀ ਚੀਜ਼ ਹੋਈ ਨਹੀਂ ਹੈ ਨਾ ਉਹਦੇ ਉੱਪਰ ਕਟਾਸ਼ ਨਾ ਕਰੋ ਚਲੋ ਠੀਕ ਹੈ ਸਰ ਜਿਹੜੀਆਂ ਨੇ ਠੀਕ ਹੈ ਸੋਈ ਸਰ ਸਰਕਾਰ ਕਮਿਟਡ ਹੈਗੀ ਆ ਅਸੀਂ ਝੂਠ ਨਹੀਂ ਸਟਾਈ ਦੇ ਉੱਪਰ ਚੱਲਦੇ ਆ ਚਲੋ ਮੈਂ ਬ੍ਰੇਕ ਲੈ ਲਿਆ ਸਰ ਸੋਈ ਸਰ ਮੈਂ ਬ੍ਰੇਕ ਲੈ ਲਿਆ 14 crore ਕਿਸਾਨਾਂ ਨੂੰ
पर किसान सम्मान निधि दी है 6000 रुपया महीने के मुताबिक तुसी इदां दी गल्ला आपां ना करिए साडे किसान भरा सब देख रहे ने झूठ भी देख रहे ने सच भी देख रहे ने ठीक है सोई साहब मेरी ते इक तकीद है सर तुहानू जिहड़ी तुहाडा संघ दी इक विंग हैगा सर उहनूं ही मना लो सर बाकी ते छड्डो तुसी बाकी किसान नहीं मानदे ते उहनां नूं मना लो कोशिश करते हैं कि सारे सवालों का जवाब मिले पर सियासत ने आदे तरीके जवाब देने होंगे पर यह सियासत हर मुद्दे पर पाकिस्तान से चीन को क्यों लेके आ गई साड़ा सवाल भी है ब्रेक तो वापस आके पूछूंगा जरूर कल असं ये पूछ रहे इस डिबेट में केंद्रीय खेती कानून के खिलाफ कैप्टन के पास किए बिलों किसता भविख सुरक्षित है नवदीप संघा सर आप होर डिबेट में ना पाइए मेरा बड़ा साधारण सवाल है नवदीप संघा थानू तुम उस खेत संबंध रखते हो जिते बार बार ये मंग उठती है कि पाकिस्तान जो व्यापार साडा वधना चाहिए वो जड़िया हदा जड़िया उन्होंने खोलना चाहिए बॉर्डर खोलने चाहिए संघा साहब अज भी सर तुसी उसकी डिमांड करते हो देखो केपी जी जिहड़ी ट्रेड है वह तो जरूरी है अज जे तुसी देखा जाओ तो सेंटर दियां जड़ियां सरकारां ने अज जे पंजाब दे विच दी ट्रेड हो सकदा सीगा तां उह पंजाब लई भी बेनीफिशियल सी अज तुसी कराची तो जहाज चलदा मसालियां दा मुंबई जाके अंबानियां नूं पहुंच जांदा ते जे क्रिकेट मैच पाकिस्तान इंडिया दा होणा होवे तां उत्थे कह दिंदे इन्हां दी पिच पट दिओ जी फलाना कर दिओ धौंका कर दिओ केपी जी गल पता की है सेंट्रल गवर्नमेंट जिहड़ी हैगी आ जिहड़ी इन्हां ने पहला गल कीती है एफसीआई दी मैं मोगे तो आना किंगरा साहब भी मेरे ख्याल फरीदकोट दे ने मोगे दे विच अदानी अदानियां दे गोडाउन लगे ने ओह एफसीआई तो कॉन्ट्रैक्ट ते लए वे ने जदों ओह लगे सीगे तां पहले वारी उन्हां ने कुपना दे नाल जोंडिए ट्रैक्टर नाम च कढे उन्हां ने मोटरसाइकिल नाम च कढे उन्हां ने एलसीडियां कढ़ियां जदों लोग चार ते लग गए 40 लाख बोरी का काम हुंदा मजदूर किसान एकता जिंदाबाद के नारे लग रहे 40 लाख बोरी का उत्थे काम हुंदा ते मजदूर किन्ने आ बंदे किन्ने काम करदे 11 अज उत्थे तुसीं देखो जदों इह मोनोपलीज़ हो गईआं किसानां नूं इही डर है अज उत्थे जे कणक लवाउण जांदे आ तां स्पार्श करवाउणी पैंदी किसे ना किसे तों मुरकी मार के कह दिंदे भाई तुहाडा सिल्ला फलाना धौंका जदों इह मोनोपलीज़ हो गईआं तां उस तों बाद कौण राखा हैगा सब तों वड्डी प्रॉब्लम ही किसान नूं जिहड़ा हैगा इह दाड़ी इस चीज़ दा हैगा जिहड़ी तुसीं एमएसपी दी गल करदे आ 23 फसलां ते एमएसपी है अज कपाह दी भी एमएसपी थल्ले है मक्की दी भी थल्ले है सारिआं तों थल्ले मिल रही हैगी है सिर्फ 2 फसलां ते आपां नूं मिल रही हैगी है ते ओह भी खत्म होण जा रही हैगी मैं संघा साहब सवाल इस करके कर रहा सीगा जो कैप्टन अमरिंदर सिंह सदन के खड़ के स्टेटमेंट देंदे है भी पाकिस्तान पंजाब का माहौल खराब कर सकता है उन्होंने तो मौका चाहिए हैगा नवजोत सिंह सिद्धू जो वार बार कहते सीगे कि बॉर्डर खुलने चाहिए है व्यापार वधना चाहिए मिलता ये दोनों के विचाले आम आदमी पार्टी है जी सवाल ही नहीं खड़ा कर पा रही कि वह कैप्टन अमरिंदर सिंह के बयान के इतफाक रखते हैं या नवजोत सिंह सिद्धू के देखो मेरी गल सुनो अज इहदा नुकसान कौन चल रहा है चाहे अज हालात नॉर्मल भी है अज देखो पंजाब दा जिहड़ा पुत है वह दिल्ली नूं बचाउण दे लई सरहदां ते लड़ रहा उहदा बाप आ जिहड़ा उह आपदी जमीन बचाउण लई दिल्ली नाल लड़ रहा तुसीं देखो अब संताप तां पंजाब भोग रहा ना सो इक जिहड़ा एग्रीकल्चर है इह स्टेट सबजैक्ट सीगा इहनूं सारिआं नूं मिल के हल करना चाहिए सी अज सोही साहब इन्हां दे सोले गाई जांदे आ आपां कहिंदे सारे तिन्ने चारे जाने बैठे आ आपां चलदे किसानां नूं कन्विंस करवाइए जे गल सही हैगी आ जिहड़ी तुसीं गल करदे आ तुसीं गल करदे आ भी पंजाब दा माहौल खराब हो सकदा जां कौण इह कौण करूगा खराब अज जे पंजाब दे माहौल खराब गल करदे करदे जे इही किसानां नूं पहलां कॉन्फिडेंस लिया जांदा हुंदा अज ना रेलां रुकदियां माहौल खराब करना सेंटर गवर्नमेंट दी जिहड़ी हैगी कारस्तानी है ठीक ठीक है प्रसमजीत सिंह पंजाब दा माहौल खराब करन वालियां स्टेटमेंट्स सर क्यों आ रहीआं देखो जे मूवमेंट इस तरह ही तगड़े तौर ते रही बॉर्डर स्टेट हैगी आ बड़ा वड्डा शंका इस गल दा है क्योंकि तुसीं इक देखो बीजेपी दीआं बार बार स्टेटमेंट ये नहीं आ रही कि किसान जिहड़े आ उह सानूं तंग कर रहे उह कह रहे आ कि जिन्ना भी किसान तंग कर रहे आ उस नूं कांग्रेस पार्टी जां होर विरोधी पार्टियां खास करके कांग्रेस नूं टारगेट करके कह रहे इहदा मतलब ये निकलूगा कि कल नूं हौली हौली जदों
ਪਲੰਦਾ ਸ਼ਿਕਾਇਤਾਂ ਦਾ ਬੀਜੇਪੀ ਵੱਲੋਂ ਕਾਂਗਰਸ ਵਿਰੁੱਧ ਭਾਰੀ ਹੋ ਜਾਊਗਾ ਤੇ ਕਿਤੇ ਨਾ ਕਿਤੇ ਤੇ ਬਟਨ ਦਬਣਾ ਹੀ ਆ ਫਿਰ ਉਹਨਾਂ ਨੇ ਇਸੇ ਗੱਲ ਨੂੰ ਭਾਂਪਦਿਆਂ ਹੋਇਆ ਅੱਜ ਚੀਫ ਮਿਨਿਸਟਰ ਨੇ ਕਿਹਾ ਗਿਆ ਮੈਂ ਲਈ ਫਿਰਦਾ ਮੈਨੂੰ ਡਰਾਇਓ ਨਾ ਮੇਰੇ ਕੋਲ ਹੀ ਆ ਰੈਜ਼ਿਗਨੇਸ਼ਨ ਤੇ ਇਸ ਗੱਲ ਦਾ ਖਤਰਾ ਕਾਫੀ ਆ ਜੇ ਇਹ ਸੂਤਰ ਨਾ ਆਇਆ ਤਾਂ ਫਿਰ ਬਾਰਡਰ ਸਟੇਟ ਹੋਣ ਕਰਕੇ ਔਰ ਚੀਨ ਤੇ ਲਦਾਖ ਦੇ ਵਿੱਚ ਜੋ ਹਾਲਾਤ ਬਣੇ ਆ ਉਹ ਬਹੁਤੇ ਠੀਕ ਨਹੀਂ ਹੈ ਉਹਦੇ ਚੋਂ ਇਹੋ ਜੀ ਗੱਲ ਕੋਈ ਨਿਕਲਣੀ ਕੋਈ ਬੜੀ ਵੱਡੀ ਅਤਕਥਨੀ ਗੱਲ ਨਹੀਂ ਹੋਊਗੀ ਹਾਲਾਂਕਿ ਤੁਰੰਤ ਇਹਦਾ ਕੋਈ ਇੰਨਾ ਡਰ ਨਹੀਂ ਜਿਹੜੀ ਦੂਜੀ ਗੱਲ ਤੁਸੀਂ ਸੰਘਾ ਸਾਹਿਬ ਨੂੰ ਪੁੱਛਦੇ ਤੁਸੀਂ ਸਾਫ਼ ਸਾਫ਼ ਕਹੋਗੇ ਕਿ ਬਾਰਡਰ ਖੁੱਲੂਗਾ ਤੇ ਸਾਨੂੰ ਫਾਇਦਾ ਬਾਰਡਰ ਖੁੱਲਣਾ ਚਾਹੀਦਾ ਉਹੀ ਪੰਜਾਬੀ ਉੱਧਰ ਆ ਪੰਜਾਬੀ ਇੱਧਰ ਆ ਕੀ ਫਰਕ ਪੈਂਦਾ ਆ ਜੋ ਉੱਧਰ ਥੋੜੇ ਦਿਨ ਪਹਿਲਾਂ ਤੇ ਇਮਰਾਨ ਖਾਨ ਦੇ ਅਸੀਂ ਗਾਣੇ ਗਾਉਂਦੇ ਸੀਗੇ ਜਦੋਂ ਕਰਤਾਰਪੁਰ ਦਾ ਲਾਂਘਾ ਖੋਲਿਆ ਹੁਣ ਅਸੀਂ ਕਿਉਂ ਨਹੀਂ ਅਸੀਂ ਇੱਕ ਵਪਾਰ ਲਈ ਕਹਿੰਦੇ ਜਿੱਥੇ ਕਿਸਾਨ ਦੀ ਇਨਕਮ ਜਿਹੜੀ ਆ ਵਧੇ ਤੇ ਅਸੀਂ ਉਸੇ ਹਰ ਕੰਮ ਦੀ ਹਿਮਾਇਤ ਕਰਾਂਗੇ ਜਿਵੇਂ ਮੋਦੀ ਸਾਹਿਬ ਨੇ ਕਰਤਾਰਪੁਰ ਦਾ ਲਾਂਘਾ ਖੋਲ ਸਕਦੇ ਹਾਂ ਪੰਜਾਬ ਦਾ ਕੋਈ ਵੀ ਬਾਰਡਰ ਖੋਲ ਸਕਦਾ ਜੇ ਸਟੇਟ ਜਿਹੜੀਆਂ ਸੈਂਟ ਜਿਹੜੀ ਸਰਹੱਦਾਂ ਜਿਹੜੀਆਂ ਨੇ ਜੇ ਪਾਕਿਸਤਾਨੀ ਆਪਣਾ ਆਤੰਕਵਾਦੀ ਜਿਹੜਾ ਚਿਹਰਾ ਹੈਗਾ ਉਹ ਨਾ ਦਿਖਾਵੇ ਤੇ ਜੇ ਪੰਜਾਬ ਦੇ ਵਿੱਚ ਗੜਬੜ ਕਰਨ ਦੀ ਕੋਸ਼ਿਸ਼ ਕਰੇਗਾ ਤੇ ਨੈਚੁਰਲੀ ਆ ਤੁਸੀਂ ਐਗਰੀ ਕਰੋਗੇ ਕਿ ਆ ਬਾਰਡਰ ਜਿਹੜੇ ਆ ਉਨੇ ਤੱਕ ਨਹੀਂ ਖੋਲ ਸਕਦੇ ਜਿੰਨਾ ਤੱਕ ਪੀਸ ਨਾ ਹੋਵੇ ਤੇ ਪੀਸ ਨੂੰ ਮੱਦੇਨਜ਼ਰ ਰੱਖ ਵਪਾਰ ਦੇ ਬਾਅਦ ਹੋਊਗਾ ਪਹਿਲਾਂ ਮੁਲਕ ਬਚਣਾ ਚਾਹੀਦਾ ਤੇ ਮੁਲਕ ਦੀ ਜਿਹੜੀ ਸੁਰੱਖਿਆ ਜਿਹੜੀ ਹੈ ਖਤਰੇ 'ਚ ਪਾ ਕੇ ਵਪਾਰ ਤੇ ਵਪਾਰ ਨਹੀਂ ਕੀਤਾ ਜਾ ਸਕਦਾ ਮੈਨੂੰ ਲੱਗਦਾ ਕਿ ਜਿਹੜੀਆਂ ਮਾਹੌਲ ਵਧੀਆ ਹੋਏਗਾ ਤੇ ਸਾਰੇ ਬਾਦਲ ਖੁੱਲਣਗੇ ਕਦੋਂ ਕੀਤੀ ਹੈ ਡਿਮਾਂਡ ਸਰ ਇੱਕ ਵਾਰੀ ਵੀ ਦੇਖੋ ਕੇਪੀਜੀ ਹੁਣ ਇੱਦਾਂ ਦੇ ਸਪੈਸਿਫਿਕ ਇੰਸਟੈਂਸ ਪੁੱਛੋਗੇ ਜਾਂ ਡੇਟ ਪੁੱਛੋਗੇ ਉਹ ਤਾਂ ਯਾਦ ਨਹੀਂ ਹੁੰਦੀਆਂ ਲੇਕਿਨ ਮੈਂ ਤੁਹਾਨੂੰ ਅਖਬਾਰਾਂ ਦੀਆਂ ਸੁਰਖੀਆਂ ਗੂਗਲ ਕੱਢ ਕੇ ਵੇਖ ਲਓ ਤੁਹਾਨੂੰ ਲੱਗ ਜਾਏਗਾ ਕਿ ਸਰ ਅਖਬਾਰਾਂ ਦੀਆਂ ਸੁਰਖੀਆਂ ਉਹਨੂੰ ਦੇਖਣ ਦੀ ਜ਼ਰੂਰਤ ਪੈਂਦੀ ਹੈ ਸਰ ਜਿਹੜੇ ਅਖਬਾਰਾਂ ਤੋਂ ਦੂਰ ਹੈ ਸਰ ਠੀਕ ਹੈ ਸਰ ਠੀਕ ਹੈ ਹਰਦੀਪ ਸਿੰਘ ਇੰਗਰਾ ਸਰ ਇੱਕ ਪਾਸੇ ਤੁਸੀਂ ਲੋਕ ਸਾਰੇ ਮੰਗ ਕਰਦੇ ਹੋ ਕਿ ਪਾਕਿਸਤਾਨ ਨਾਲ ਲਾਂਘਾ ਖੁੱਲ੍ਹਣ ਤੋਂ ਬਾਅਦ ਇਹ ਲਾਂਘੇ ਵੀ ਖੁੱਲ੍ਹਣੇ ਚਾਹੀਦੇ ਆ ਵਪਾਰ ਵਧੂਗਾ ਪਿਆਰ ਵੀ ਵਧੂਗਾ ਭਾਈਚਾਰਕ ਸਾਂਝ ਵੀ ਵਧੂਗੀ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਸਰ ਹਮੇਸ਼ਾ ਇੱਕੋ ਹੀ ਰਹਿੰਦਾ ਪਾਕਿਸਤਾਨ ਦੇ ਨਾਲ ਜਿਸ ਤਰੀਕੇ ਨਾਲ ਬੋਲਦੇ ਆ ਹਰਦੀਪ ਸਿੰਘ ਦੇਖੋ ਕੇਪੀ ਮਨਜੀਤ ਸਿੰਘ ਹੋਰਾਂ ਨੇ ਇਹਦਾ ਜਵਾਬ ਜਿਹੜਾ ਉਹ ਆਲਰੇਡੀ ਦੇ ਦਿੱਤਾ ਹੈ ਕਈ ਵਾਰੀ ਕੋਈ ਮੂਵਮੈਂਟ ਜਿਹੜੀ ਹੈ ਜਦੋਂ ਹੱਥੋਂ ਨਿਕਲ ਜਾਂਦੀ ਹੈ ਤਾਂ ਉਹਦਾ ਗੁਆਂਢੀ ਫਾਇਦਾ ਉਠਾ ਲੈਂਦੇ ਆ ਜੇ ਭਰਾ ਆਪਸ 'ਚ ਬਣ ਕੇ ਬੈਠੇ ਰਹਿਣ ਤਾਂ ਕੋਈ ਫਰਕ ਨਹੀਂ ਪੈਂਦਾ ਜੇ ਆਪਸ 'ਚ ਲੜ ਪੈਣ ਤਾਂ ਫਿਰ ਗੁਆਂਢੀਓ ਜਿਹੜਾ ਉਹ ਚੁਆਤੀ ਸਿੱਟਣ ਲੱਗੇ ਲੋਕ ਮਿੰਟ ਲਾਉਂਦੇ ਆ ਵਲਨਰੇਬਿਲਿਟੀ ਹੈ ਸਾਡੀ ਸਾਡਾ ਵੀਕੈਸਟ ਲਿੰਕ ਹੈ ਇਹ ਅਸੀਂ ਬਾਰਡਰ ਸਟੇਟ ਹਾਂ ਔਰ ਬਾਰਡਰ ਸਟੇਟ ਦੇ ਵਿੱਚ ਉਸੇ ਕਿਸਮ ਦੀ ਵੀ ਜਿਹੜੀ ਹੈ ਲਾ ਐਂਡ ਆਰਡਰ ਸਿਚੁਏਸ਼ਨ ਜਿਹੜੀ ਆ ਉਹ ਕੋਈ ਵੀ ਅਗਲੀ ਟਰਨ ਲੈ ਸਕਦੀ ਹੈ ਇਸ ਕਰਕੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਫੌਜੀ ਵੀ ਹੈ ਉਹ ਸਟ੍ਰੈਟੇਜੀਕਲੀ ਵੀ ਜਾਣਦੇ ਆ ਉਹਨਾਂ ਨੇ ਹੰਢਾਇਆ ਵੀ ਆਰਸੀ ਦਾ ਦਹਾਕਾ ਉਹਨਾਂ ਨੇ ਅੰਦਰੋਂ ਹੰਢਾਇਆ ਉਹਨਾਂ ਨੇ ਗੱਲਾਂ ਕੀਤੀਆਂ ਮਿਲੇ ਆ ਲੋਕਾਂ ਨਾਲ ਉਹ ਘਰੇ ਨਹੀਂ ਬੈਠੇ 80 ਦੇ ਵਿੱਚ 80 ਤੋਂ 90 ਦੇ ਵਿੱਚ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੋ ਤੁਸੀਂ ਉਹਨਾਂ ਦੇ ਲੈਕਚਰ ਸੁਣੋ ਤੁਸੀਂ ਉਹਨਾਂ ਦੇ ਪੋਲੀਟੀਕਲ ਕਾਰੋਬਾਰ ਦੇਖੋ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਵੇਲੇ ਅਸਤੀਫਾ ਦੇ ਕੇ ਆ ਗਏ ਸੀ ਉਹ ਕਾਂਗਰਸ ਪਾਰਟੀ ਤੋਂ ਅਸਤੀਫਾ ਦੇਤਾ ਸੀ ਉਹਨਾਂ ਨੇ ਸੋ ਉਹ ਬੋਲਡ ਆਦਮੀ ਹੈ ਉਹ ਬੋਲਡ ਆਦਮੀ ਆਗਾ ਕਰ ਸਕਦਾ ਹੈ ਸਿਰਫ ਇੱਕ ਕੇਂਦਰ ਨੂੰ ਆਗਾ ਕਰ ਰਹੇ ਹੈ ਕਿ ਬਾਰਡਰ ਸਟੇਟ ਹੈ ਬੀ ਕੇਅਰਫੁਲ ਇਨ ਹੈਂਡਲਿੰਗ ਇਟ ਆਪਾਂ ਕਹਿ ਦਿੰਦੇ ਰਾਤ ਨੂੰ ਤੁਸੀਂ ਬਾਹਰ ਜਾਂਦੇ ਹੋ ਭਾਈ ਡਾਂਗ ਲੈ ਲਓ ਬੈਟਰੀ ਲੈ ਲਓ ਕੋਈ ਸੱਪ ਤਾਂ ਨਹੀਂ ਤੁਰੇ ਫਿਰਦੇ ਪਰ ਇੱਕ ਆਗਾ ਕੀਤਾ ਹੁੰਦਾ ਅੱਛਾ ਰਾਸ਼ਟਰਪਤੀ ਮਨਜੀਤ ਸਿੰਘ ਹੋਰਾਂ ਨੇ ਕਿਹਾ ਰਾਸ਼ਟਰਪਤੀ ਰਾਜ ਦਾ ਤੁਹਾਨੂੰ ਖਤਰਾ ਤਾਂ ਨਹੀਂ ਮਹਿਸੂਸ ਹੋ ਰਿਹਾ ਹਰਦੀਪ ਸਿੰਘ ਕਿੰਗਰਾ ਦੇਖੋ ਮੈਂ ਤੁਹਾਨੂੰ ਦੱਸਦਾਗਾ ਜੇ ਰਾਸ਼ਟਰਪਤੀ ਰਾਜ ਲਾਗੂ ਕਰਕੇ ਬੀਜੇਪੀ ਇਸ ਐਜੀਟੇਸ਼ਨ ਨੂੰ ਦੱਬਣਾ ਚਾਹੇਗੀ ਤਾਂ ਇੱਕ ਐਡੀ ਵੱਡੀ ਭੁੱਲ ਹੋਏਗੀ ਜਿਹੜੀ ਕਿ ਕਦੇ ਵੀ ਰਿਕਵਰ ਨਹੀਂ ਹੋ ਸਕਦੀ ਉਹਦਾ ਕਾਰਨ ਮੈਂ ਇਹ ਕਰਕੇ ਦੱਸਦਾ ਕਿ ਇਹ ਐਜੀਟੇਸ਼ਨ ਜਿਹੜੀ ਹੈ ਇਹ ਕੋਈ ਐਜੀਟੇਸ਼ਨ ਕਿਸੇ ਉਹਦੀ ਨਹੀਂ ਹੈ ਇਹ ਐਜੀਟੇਸ਼ਨ ਇੱਕ ਵਰਗ ਦੀ ਹੈ ਉਹ ਵਰਗ ਦਾ ਇੱਕ ਬਹੁਤ ਵੱਡਾ ਵਰਗ ਹੈ 60-70% ਲੋਕ ਹੈ ਉਹਦੇ ਵਿੱਚ ਆੜਤੀਏ ਵੀ ਆ ਉਹਦੇ ਵਿੱਚ ਕਿਸਾਨ ਵੀ ਆ ਉਹਦੇ ਵਿੱਚ ਲੇਬਰ ਵੀ ਆ ਠੀਕ ਹੈ ਸਰ ਠੀਕ ਹੈ ਜੇ ਇਹਨੂੰ ਦੱਬਣ ਜੇ ਇਹਨੂੰ ਰਾਸ਼ਟਰਪਤੀ ਰਾਜ ਲਾਗੂ ਕਰਕੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਸਪ੍ਰਿੰਗ ਦੀ ਤਰ੍ਹਾਂ ਮੁੜ ਕੇ ਮੱਥੇ 'ਚ ਵੱਜੇਗੀ ਕੇਂਦਰ ਦੇ ਠੀਕ ਹੈ ਰਸਮ ਜੀ ਸਰ ਅਸੀਂ ਅਗਾਹ ਕਰਨਾ ਚਾਹੁੰਦੇ ਹਾਂ ਠੀਕ ਹੈ ਰਸਮ ਜੀ ਸਰ ਚੀਫ ਮਿਨਿਸਟਰ ਸਾਹਿਬ ਨੇ ਠੀਕ ਹੈ ਸਰ ਠੀਕ ਹੈ ਰਸਮ ਜੀ ਸਰ ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ ਸਰ ਇਸ ਪੂਰਾ ਘਟਨਾ ਕਰਨ ਦਾ ਭਵਿੱਖ ਕੀ ਹੈ ਰਸਮ ਜੀ ਸਰ
देखो जो मेनू लग रहा है वैसे तो कल किसान भरावान ने इतने इकट्ठे होना वो अंदाजा लग जूगा पर एक गल बड़ी साफ है कि किसान हुण पंजाब दे बाकी सैक्शनां दे नाल उन्हां दी मदद लैके भावे वह नौजवान होण भावे दलित होण औरत मर्द सारे जिन्हें भी जिन्हां ने भी क्योंकि समुचे पंजाबीयत का मामला भी यह बनया हुआ कला स्टेट फैडरलिज्म का स्टेट अटोनमी का सूबे के वाद अधिकारा का कुल मिला के उधर गल जा रही है इस करके इहदा अगला पड़ा जिहड़ा वह दिल्ली वल दिल्ली की जिहड़ी जबरदस्त विरोधता वल होगा पंजाब वालों और उहदे विच किहड़े किहड़े भाई होर शामिल हुंदे आ मेरा ख्याल है जिहड़ा 5 तरीक नूं चक्का जाम होना वा 10 तों लैके 4 बजे तक देश दा अगले महीने दी 5 तरीक नूं 5 नवंबर नूं उत्थों सानूं अंदाजा लग जाणा कि इह गल अगे दिल्ली नूं घेरन वल जाणी आ रद्द करना ही मास्टर स्ट्रोक है कि उन्होंने सोध करना उस तो बाद बिल पास करवाना यह मास्टर स्ट्रोक है पर साडा सवाल बहुत महत्वपूर्ण साडा सवाल यह सीगा कि किसका भविख सुरक्षित है भविख है जिहड़ा वो पंजाब दा सुरक्षित किन्ना है पंजाब दी किसानी दा किन्ना भविख सुरक्षित है पंजाब दी सियासत दा किन्ना भविख सुरक्षित है ये तिने सवाल तुहाडे अगे रख चलिया जदों इन्हां सवालों दे जवाब मिलने शुरू हो गए उदों फिर हासिल हो जाऊंगा बहुत धन्यवाद।